Sada Sachidananda Satrang Paranasi Karimal Kuninda Sumastal Nivasi Ajay Vibhute Gajay Vaganime Hariyang Kariyang Karimul Rahime Chatara Chakra Varti Chatara Chakra Pukte Swayampav Subhun Sarvada Sarvajogate Dukalam Paranasi Dayalam Sarupe Sadayang Sange Pangam Vipute Nanak Guru Gobind Singh Puran Hari Avatar Jagmag Jyot Virajahi Shri Guru Granth Majar Ek Ankara Satguru Tehe Prasad Sach Hoye Vahe Guru Ji Ki Fateh Bighna Binasan Soye Shri Guru Shabd Kamaye Jena Jite Panch Vikar Tin Santan Ko Bandana Sir Charnan Par Dhar Mukh Uchrai Shastr Khat Bheng Karan Chad Jaye अंधलक है बद्रो सुने जो काल कृपा कराए कहां बुद्ध प्रभ तुच्छ हमारी वर्ण सके महिमा जो तिहारी हम न सकत कर सिफत तुम्हारी आप ले हो तुम कथा सुधारी वाहिगुरु जी का खालसा वाहिगुरु जी की फतेह परम सत्कार योग गुरु स्वरूप गुरु खालसा साध संगत जीओ आप सर्वत गुरसिख माई भाई गुरु नानक दे पावन दरबार विच गुरु नानक दे ग्यारहवें स्वरूप पातशाहां दे पातशाह गुरुआं दे गुरु जगत गुरु श्री गुरु ग्रंथ साहिब जी महाराज चौर छत्र तख्त दे मालक सतगुरां दी पावन हजूरी विच बैठ के सत्संग दे विच जुड़ के आप जी ने सत्कार योग ज्ञानी सिंह साहिबान ज्ञानी गुरविंदर सिंह जी दे कोलों श्री गुरु ग्रंथ साहिब जी की लड़ीवार कथा जो इस स्थान ते चल रही है उस कथा दे अमृत नूं अपने कन्ना रूप डूनिया दे नाल अपने अंतशकरण रूपी मुख दे नाल पीना कीता है सुन हर कथा उतारी मैल सतगुरां दी पावन अमृतमई बाणी दी कथा बाणी तां पाठ रूप दे विच भी बहुत बड़ा पुन फल प्राप्त हो जांदा है ते अर्थ रूप दे अंदर ज्ञान विच वाधा हुंदा है सो ज्ञानी जी दे कोलों हुणे आप जी ने सुनिया प्रेम दी गाथा सुनी है ते जो दुपहर दे दीवान विच सतसंगत दा प्रकरण चल रहा है ते आपां उस प्रकरण दी विचार जिमें पिछले दिनों हों आ रही है
ਅਤੇ ਅੱਜ ਵੀ ਗੁਰੂ ਸਾਹਿਬ ਕਿਰਪਾ ਕਰਨ ਜੈ ਸ਼੍ਰੀ ਬੁੱਧ ਕਰੋ ਪ੍ਰਗਾਸਾ, ਬੁੱਧ ਵਿੱਚ ਜੈਸਾ ਪ੍ਰਕਾਸ਼ ਸਤਿਗੁਰੂ ਜੀ ਕਰਨ ਅਤੇ ਉਹਨਾਂ ਕ ਸਰੋਤਾ ਜਨ ਸਮਝ ਸਕਦਾ ਅਤੇ ਬਖਤਾ ਸਮਝਾ ਸਕਦਾ। ਖੇਡ ਗੁਰੂ ਦੀ ਹੈ ਦੋਨਾਂ ਪਾਸੇ। ਤੋ ਮੈਂ ਪਹਿਲਾਂ ਆਪ ਜੀ ਨੂੰ ਜੋ ਜਿਸ ਸ਼ਬਦ ਨਾਲ ਜੁੜੇ ਹੋਏ ਸੀ ਭਾਈ ਗੋਂਦੇ ਦੀ ਕਥਾ ਦੇ ਨਾਲ, ਉਹਨਾਂ ਦੇ ਜੀਵਨ ਦੀ ਉਸ ਅਭਿਆਸ ਦੀ ਸਮਾਧੀ ਦੀ ਸਿਖਰ ਜਿੱਥੇ ਪਹੁੰਚੇ ਹੋਏ ਸੀ, ਨਿਰਵਿਕਲਪ ਸਮਾਧੀ ਦੇ ਅੰਦਰ ਜਿਵੇਂ ਗੁਰੂ ਦੇ ਚਰਨ ਪਕੜੇ ਸਨ, ਤੋ ਆਪ ਜੀ ਸੁਣ ਰਹੇ ਸੀ ਵੀ ਇਹ ਪ੍ਰੇਮ ਦੀ ਡੋਰੀ ਦੇ ਨਾਲ ਸਿੱਖ ਦੂਰ ਬੈਠਾ ਵੀ ਗੁਰੂ ਨੂੰ ਪ੍ਰੇਮ ਦੀ ਡੋਰੀ ਨਾਲ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਦਿੰਦਾ ਅਤੇ ਰੱਬ ਨੂੰ ਵੀ ਪ੍ਰੇਮ ਦੀ ਡੋਰੀ ਨਾਲ ਬੰਨ੍ਹਿਆ। ਅਤੇ ਇਸ ਕਰਕੇ ਵੀ ਪ੍ਰੇਮ ਜਿਹੜਾ ਹੈ, ਇਹ ਸ਼ਬਦ ਦੇ ਅਰਥ ਜ਼ਰੂਰ ਸਾਨੂੰ ਆਉਣੇ ਚਾਹੀਦੇ। ਜਿਹਨੇ ਸਰੋਤਾ ਜਨ ਬੈਠੇ ਹੋ, ਸੂਝਵਾਨ ਹੋ, ਬਹੁਤ ਸਾਰੇ ਪੜ੍ਹੇ ਲਿਖੇ, ਜੇ ਬਹੁਤੀ ਪੜ੍ਹਾਈ ਵੀ ਨਹੀਂ ਤਾਂ ਸਤਸੰਗੀ ਬਹੁਤ ਦੇਰ ਦੇ ਸਤਸੰਗ ਕਰਦੇ ਆ ਰਹੇ ਹੋ, ਉਹ ਤਾਂ ਪੜ੍ਹਿਆਂ ਤੋਂ ਵੀ ਸਿਆਣਾ ਹੋ ਜਾਂਦਾ। ਬੋਪਰ ਆਏ ਦੇ ਅੰਦਰ 28 ਕਥਾ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ। ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਵਿਦਿਆਰਥੀ ਸਤਿਕਾਰਯੋਗ ਜਥੇਦਾਰ ਗੁਰਦਿਆਲ ਸਿੰਘ ਜੀ ਨੇ 28 ਕਥਾ ਇੱਕ ਥਾਂ ਬੈਠ ਕੇ ਕੀਤੀਆਂ ਗੁਰਦੁਆਰੇ ਸਾਹਿਬ। ਜਦੋਂ ਕਿ ਸੰਤ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਮਹਾਂਪੁਰਖਾਂ ਨੇ 27 ਕਥਾ ਸੰਪੂਰਨ ਅਤੇ 28ਵੀਂ ਕਥਾ ਵਿਚਕਾਰ ਜਦੋਂ ਸੱਚਖੰਡ ਬਿਆਨੇ ਕੀਤੇ, ਸੰਤ ਗਿਆਨੀ ਸੁੰਦਰ ਸਿੰਘ ਜੀ ਦੇ ਇਹ ਦੋਨਾਂ ਵਿਦਿਆਰਥੀਆਂ ਮਹਾਂਪੁਰਸ਼ਾਂ ਨੇ 28 ਕਥਾ ਥੋੜ੍ਹੀਆਂ ਨਹੀਂ ਹੁੰਦੀਆਂ, ਔਰ ਉਹਨਾਂ ਨੇ ਉੱਥੇ ਬੈਠ ਕੇ ਪੜ੍ਹਾਇਆ ਸਿੰਘਾਂ ਨੂੰ ਅਤੇ ਉਹਨਾਂ ਨੇ ਫਿਰ ਤੁਰ ਕੇ ਪੜ੍ਹਾਇਆ। ਅਤੇ ਤੀਸਰੇ ਸੰਤ ਗੁਰਬਖਸ਼ ਸਿੰਘ ਜੀ, ਉਹ ਵੀ ਸੰਤ ਗਿਆਨੀ ਸੁੰਦਰ ਸਿੰਘ ਜੀ ਦੇ ਵਿਦਿਆਰਥੀ ਸੀ। ਪਹਿਲਾਂ ਤਾਂ 125,000 ਜਪਜੀ ਸਾਹਿਬ ਦਾ ਪਾਠ ਕੀਤਾ ਗਿਣ ਕੇ, ਫਿਰ ਹਰਪਾਲਪੁਰ ਨਗਰ ਨੌਵੇਂ ਪਾਤਸ਼ਾਹ ਦੇ ਅਸਥਾਨ 'ਤੇ 250-250 ਵਿਦਿਆਰਥੀ ਉਹਨਾਂ ਦੇ ਵਿਦਿਆਲੇ ਵਿੱਚ ਉਹਨਾਂ ਸਮਿਆਂ ਵਿੱਚ ਪੜ੍ਹਦਾ ਸੀ। ਐਡਾ ਵੱਡਾ ਪਰਉਪਕਾਰ ਅਤੇ ਐਡੀ ਵੱਡੀ ਪੰਥ ਦੀ ਨਿੱਗਰ ਸੇਵਾ ਇਹਨਾਂ ਤਿੰਨਾਂ ਹੀ ਮਹਾਂਪੁਰਸ਼ਾਂ ਨੇ ਕੀਤੀ। ਅਤੇ ਇਸ ਕਰਕੇ ਗਰੀਬ ਨਿਵਾਜ਼ ਸਤਿਗੁਰੂ ਜੀ ਬਖਸ਼ਿਸ਼ ਕਰਨ ਅਤੇ ਕਮਾਈਆਂ ਹੈ ਵੀ ਬੋਪਰ ਆਏ ਜਿਹੜੇ ਕਥਾ ਸੁਣਨ ਵਾਲੇ ਲੋਕ ਸਨ, ਬਿਲਕੁਲ ਕੋਹਰੇ ਅਨਪੜ੍ਹ ਜਿਨ੍ਹਾਂ ਨੂੰ ਊੜਾ ਐੜਾ ਨਹੀਂ ਆਉਂਦਾ ਸੀ, ਉਹ ਕਥਾ ਸੁਣਦੇ ਸੁਣਦੇ ਉਹਨਾਂ ਦੇ ਇੰਨੇ ਪਾਠ ਪੱਕ ਗਏ ਸਨ ਵੀ ਕਮਜ਼ੋਰ ਪਾਠੀ ਉਹਨਾਂ ਦੇ ਸਾਹਮਣੇ ਪਾਠ ਨਹੀਂ ਸੀ ਬੋਲ ਸਕਦਾ। ਉਹ ਟੋਕ ਦਿੰਦੇ, ਭਾਈ ਸਾਹਿਬ ਤੂੰ ਵਿਸਰਾਮ ਗਲਤ ਲਾਇਆ, ਅਰਥ ਕਰਨ ਵਾਲਾ ਕੋਈ ਮਾੜਾ ਗਿਆਨੀ ਮਿਹਨਤ ਤੋਂ ਬਿਨਾਂ ਉੱਥੇ ਕਥਾ ਨਹੀਂ ਸੀ ਕਰ ਸਕਦਾ। ਇਹ ਅਸੀਂ ਕਥਾ ਸੁਣੀ ਆ ਉਹਦੇ ਵਿੱਚ ਤਾਂ ਇਉਂ ਅਰਥ ਕੀਤਾ ਸੀ, ਤੂੰ ਐਵੇਂ ਆਪਣੇ ਮਨ ਘੜਤ ਦੀ ਗੱਲ ਕਰ ਦਿੱਤੀ। ਕਹਿਣ ਤੋਂ ਭਾਵ ਵੀ ਇਹ ਨਹੀਂ ਵੀ ਜਿਹੜੇ ਪੜ੍ਹੇ ਲਿਖੇ ਨੇ ਵੀ ਉਹੀ ਬਹੁਤ ਸਿਆਣੇ ਹੁੰਦੇ ਨੇ, ਗੁਰੂ ਕੇ ਸਿੱਖ ਦਾ ਜੇ ਅਨਪੜ੍ਹ ਵੀ ਨੇ ਉਹ ਵੀ ਗੁਰਬਾਣੀ 'ਚ ਸੁਣਦਿਆਂ ਸੁਣਦਿਆਂ ਕਿੱਥੇ ਪਹੁੰਚ ਜਾਂਦੇ ਨੇ, ਜਪਜੀ ਸਾਹਿਬ ਦੀਆਂ ਚਾਰੇ ਪੌੜੀਆਂ 'ਚ ਸੁਣਨ ਦੀ ਗੱਲ ਸੁਣਿਆ ਸਿੱਧ ਪੀਰ ਸੁਰਨਾਥ 'ਤੇ, ਪੜ੍ਹੋ ਤੁਸੀਂ ਸਾਰੀਆਂ ਚਾਰੇ ਪੌੜੀਆਂ ਕਿਵੇਂ ਕਿਵੇਂ ਲਿਖਿਆ, ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾ ਗੁਣਾ ਕੇ ਗਾਹ, ਇੱਕ ਇੱਕ ਪੌੜੀ ਵਿੱਚ ਕੋਈ ਅੰਤ ਨਹੀਂ ਛੱਡਿਆ, ਸੁਣਨ ਦਾ ਬਹੁਤ ਵੱਡਾ ਮਹੱਤਵ ਹੈ। ਸੋ ਇਸ ਕਰਕੇ ਸੁਣਦੇ ਜਾਓ ਔਰ ਹਿਰਦੇ 'ਚ ਵਸਾਉਂਦੇ ਵੀ ਜਾਓ। ਅਤੇ ਪ੍ਰੇਮ ਸ਼ਬਦ ਦੇ ਸਾਨੂੰ ਅਰਥ ਆਉਣੇ ਚਾਹੀਦੇ। ਇਹ ਸ਼ਬਦ ਅਸੀਂ ਸੁਣਦੇ ਰਹਿੰਦੇ ਹਾਂ ਕਿ ਰੱਬ ਦੇ ਨਾਲ ਫਲਾਣੇ ਭਗਤ ਨੇ ਪ੍ਰੇਮ ਕੀਤਾ, ਅਤੇ ਫਿਰ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਵੀ ਇਹ ਸ਼ਬਦ ਵਰਤਦੇ ਕਿ ਜੀ ਫਲਾਣੇ ਬੱਚੇ ਦਾ ਮਾਂ ਪਿਓ ਨਾਲ ਬਹੁਤ ਪ੍ਰੇਮ ਹੈ,
ਜਾਂ ਫਿਰ ਕਈ ਮਾਂ ਬਾਪਾਂ ਦਾ ਵੀ ਜੀ ਉਹ ਬੱਚੇ ਨਾਲ ਸਾਰਿਆਂ ਨਾਲੋਂ ਵੱਧ ਪ੍ਰੇਮ ਕਰਦੇ ਹੈ। ਅਤੇ ਸਾਨੂੰ ਇਹ ਗਿਆਨ ਹੋਣਾ ਚਾਹੀਦਾ ਕਿ ਪ੍ਰੇਮ ਸ਼ਬਦ ਦੀ ਪਰਿਭਾਸ਼ਾ ਕੀ, ਕਿਤੇ ਐਸਾ ਤਾਂ ਨਹੀਂ ਕਿ ਅਸੀਂ ਇਸ ਦੀ ਵਰਤੋਂ ਦੇ ਥਾਂ 'ਤੇ ਕੁਵਰਤੋਂ ਕਰਦੇ ਹੋਈਏ। ਇਹਦੀ ਪਰਿਭਾਸ਼ਾ ਦੱਸੇਗੀ, ਇਹ ਸ਼ਬਦ ਦੇ ਅਰਥ ਦੱਸਣਗੇ। ਉਂਝ ਤਾਂ ਬਹੁਤ ਅਸੀਂ ਸ਼ਬਦਾਂ ਦੀ ਕੁਵਰਤੋਂ ਕਰਦੇ ਹਾਂ, ਔਰ ਕੁਵਰਤੋਂ ਕਰਦਿਆਂ ਕਰਦਿਆਂ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਜੇ ਅੱਜ ਉਹਨੂੰ ਸ਼ਬਦ ਨੂੰ ਬਦਲਣਾ ਚਾਹੀਏ ਤਾਂ ਫਿਰ ਉਹ ਇੰਨਾ ਫੈਲਿਆ ਹੋਇਆ, ਬਦਲਣਾ ਵੀ ਕਠਿਨ ਹੈ। ਜਿਵੇਂ ਕਿ ਮਿਸਾਲ ਦੇ ਤੌਰ 'ਤੇ ਜਦੋਂ ਕਿਤੇ ਕਿਸੇ ਵਿਅਕਤੀ ਦੇ ਉੱਤੇ ਰੋਸ ਹੋਵੇ, ਸਾਨੂੰ ਉਹਦੇ ਉੱਤੇ ਗੁੱਸਾ ਹੋਵੇ ਕਿਸੇ ਵੀ ਸੰਬੰਧੀ 'ਤੇ, ਤਾਂ ਅਸੀਂ ਕਹਿੰਦੇ ਹਾਂ ਮੈਨੂੰ ਤੇਰੇ 'ਤੇ ਬੜਾ ਹਰਕ ਹੈ। ਕੀ ਇਹ ਸ਼ਬਦ ਅਸੀਂ ਠੀਕ ਬੋਲਿਆ? ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਦੇ ਬਾਣੀ ਦੇ ਵਿਚਾਰ ਦੁਆਰਾ ਇਹ ਸ਼ਬਦ ਨੂੰ ਪੜਚੋਲਾਂਗੇ ਤਾਂ ਕੁਛ ਹੋਰ ਨਿਕਲੇਗਾ। ਹਰਖ ਦਾ ਅਰਥ ਖੁਸ਼ੀ ਨਿਕਲੇਗਾ। ਇਉਂ ਤਾਂ ਕੋਈ ਕਹਿੰਦਾ ਨਹੀਂ ਮੈਂ ਤੇਰੇ 'ਤੇ ਬਹੁਤ ਖੁਸ਼ ਹਾਂ, ਉਹ ਤਾਂ ਕਹਿੰਦਾ ਗੁੱਸੇ ਹਾਂ ਤੇਰੇ 'ਤੇ। ਅਰਥ ਗੁੱਸੇ ਦਾ ਨਿਕਾਲਦੇ ਹਾਂ ਅਤੇ ਕਹਿੰਦੇ ਹਰਖ ਹੈ ਮੈਨੂੰ ਤੇਰੇ 'ਤੇ, ਬੜਾ ਹਰਖ ਮਾਖਦਾ ਹੈ। ਅਤੇ ਹੋਰ ਵੀ ਨਾਲ ਇਹਦੇ ਇੱਕ ਪੂੰਹ ਜੀ ਲਾਈ ਹੋਈ ਹੈ ਵੀ ਹਰਖ ਮਾਖਦਾ ਮੈਨੂੰ ਤੇਰੇ 'ਤੇ। ਲੇਕਿਨ ਹਰਖ ਦਾ ਅਰਥ ਹਰਖ ਸੋਗ ਜਾ ਕੇ ਨਹੀਂ, ਖੁਸ਼ੀ ਅਤੇ ਗਮੀ ਜਿਹਦੇ ਨੇ। ਤੋ ਇਹ ਮੈਂ ਸਿਰਫ ਪ੍ਰਮਾਣ ਇਸ ਕਰਕੇ ਦਿੱਤਾ ਹੈ ਵੀ ਬਹੁਤ ਸਾਰੇ ਸ਼ਬਦ ਅਸੀਂ ਉਹਨਾਂ ਦੀ ਕੁਵਰਤੋਂ ਕਰਦੇ ਹਾਂ, ਅਤੇ ਕੁਵਰਤੋਂ ਕਰਦੇ ਕਰਦੇ ਇੱਥੇ ਪਹੁੰਚ ਗਏ ਕਿ ਅੱਜ ਬਦਲਿਆ ਵੀ ਨਹੀਂ ਜਾ ਸਕਦਾ ਛੇਤੀ, ਪਰ ਅਰਥ ਨਹੀਂ ਉਹਦਾ ਹੈ। ਇਸੇ ਤਰ੍ਹਾਂ ਕਿਤੇ ਪ੍ਰੇਮ ਦੀ ਵੀ ਕੁਵਰਤੋਂ ਤਾਂ ਨਹੀਂ ਕਰ ਰਹੇ। ਪ੍ਰੇਮ ਸ਼ਬਦ ਜਿਵੇਂ ਆਪ ਜੀ ਨੇ ਗੁਰਪੁਰਬ ਦੀ ਪਰਿਭਾਸ਼ਾ ਸੁਣੀ ਪਿਛਲੇ ਦਿਨਾਂ 'ਚ, ਹੁਣ ਜਿੰਨੇ ਸਰੋਤ ਬੈਠੇ ਤੁਹਾਨੂੰ ਪਤਾ ਲੱਗ ਗਿਆ ਵੀ ਗੁਰਪੁਰਬ ਦਾ ਅਰਥ ਕੀ ਹੈ, ਪੁਰਬ ਸ਼ਬਦ ਦੀ ਪਰਿਭਾਸ਼ਾ ਕੀ ਹੈ, ਕਿਹੜੇ ਸ਼ਬਦਾਂ ਨੂੰ ਕਿਹੜੇ ਦਿਹਾੜਿਆਂ ਨੂੰ ਅਸੀਂ ਇਹ ਸ਼ਬਦ ਦੇ ਨਾਲ ਸੰਬੋਧਨ ਕਰ ਸਕਦੇ ਹਾਂ, ਅਤੇ ਕਿਹੜੇ ਦਿਹਾੜਿਆਂ ਦੇ ਉੱਤੇ ਪਾਬੰਦੀ ਹੈ ਵੀ ਇਹਨਾਂ ਨੂੰ ਗੁਰਪੁਰਬ ਨਹੀਂ ਕਹਿ ਸਕਦੇ। ਜਿਹੜਾ ਵੀ ਕੋਈ ਸ਼ਬਦ ਆਪਾਂ ਚੰਗੀ ਤਰ੍ਹਾਂ ਸਮਝਾਂਗੇ ਉਹਦੇ 'ਚ ਮੁੜ ਕੇ ਫਿਰ ਗਲਤੀ ਨਹੀਂ ਹੁੰਦੀ। ਸੋ ਪ੍ਰੇਮ ਸ਼ਬਦ ਜਿਹੜਾ ਹੈ ਇਹ ਅਸੀਂ ਨਿੱਤ ਦੀ ਵਰਤੋਂ ਵਾਲਾ ਸ਼ਬਦ ਹੈ ਸਾਡੇ, ਅਤੇ ਹੁਣ ਇਹਦੀ ਪਰਿਭਾਸ਼ਾ ਦੱਸੇਗੀ ਕਿ ਪ੍ਰੇਮ ਕਿਹਨੂੰ ਕਹਿੰਦੇ ਨੇ। ਅਸਲ ਦੇ ਵਿੱਚ ਜਿਵੇਂ ਪਹਿਲਾ ਸ਼ਬਦ ਸੁਣਿਆ ਹੈ ਜਿਵੇਂ ਉਹਦੀ ਕੁਵਰਤੋਂ ਕਰ ਰਹੇ ਹਾਂ, ਅਸੀਂ ਪ੍ਰੇਮ ਦੀ ਵੀ ਕੁਵਰਤੋਂ ਕਰ ਰਹੇ। ਵਰਤੋਂ ਨਹੀਂ, ਕੁਵਰਤੋਂ ਹੈ, ਕਿਉਂਕਿ ਸਾਡੇ ਅਣਜਾਣਪਣੇ ਵਿੱਚ ਅਸੀਂ ਮੋਹ ਦੇ ਥਾਂ 'ਤੇ ਵੀ ਪ੍ਰੇਮ ਵਰਤਦੇ ਹਾਂ, ਔਰ ਕਿਤੇ ਕਿਤੇ ਪ੍ਰੇਮ ਦੇ ਥਾਂ 'ਤੇ ਮੋਹ ਨੂੰ ਵੀ ਵਰਤ ਲੈਂਦੇ ਹਾਂ। ਬੜਾ ਉਲਟ ਪੁਲਟ ਜਿਹਾ ਕੰਮ ਹੋਇਆ ਵਾ, ਕਿਉਂਕਿ ਸਾਨੂੰ ਇਹ ਗੱਲਾਂ ਕਥਾ ਵਿੱਚ ਹੀ ਮਿਲਣਗੀਆਂ। ਘਰ ਬੈਠਿਆਂ ਆਕਾਸ਼ਬਾਣੀ ਤਾਂ ਹੋਣ ਨਹੀਂ ਲੱਗੀ ਹੈ ਵੀ ਭਾਈ ਆਹ ਚੀਜ਼ ਇਸ ਤਰ੍ਹਾਂ ਹੈ, ਉਹ ਤਾਂ ਕੋਈ ਅਵਸਥਾ ਹੈ, ਉਸ ਅਵਸਥਾ 'ਤੇ ਜਾ ਕੇ ਆਕਾਸ਼ਬਾਣੀ ਚਲੋ ਹੋ ਜਾਂਦੀ ਹੈ, ਪਰ ਉਹ ਕਮਾਈ ਜਨਮਾਂ ਜਨਮਾਤਰਾਂ ਦੀ। ਤੋ ਇਸ ਕਰਕੇ ਪ੍ਰੇਮ ਅਤੇ ਮੋਹ ਦੋ ਸ਼ਬਦ। ਹੁਣ ਤੁਸੀਂ ਦੇਖੋ ਵੀ ਜਿਹੜਾ ਮੋਹ ਸ਼ਬਦ ਹੈ ਅਤੇ ਉਹ ਪੰਜ ਵਿਕਾਰਾਂ ਵਿੱਚ ਉਹਦੀ ਲੜੀ ਦੇ ਵਿੱਚ ਆਉਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਦੇ ਵਿੱਚ ਮੋਹ ਸ਼ਬਦ ਜਿਹੜਾ ਹੈ ਉਹ ਚੌਥੇ ਸਥਾਨ 'ਤੇ ਗਿਣਤੀ ਵਿੱਚ ਆਉਂਦਾ, ਅਤੇ ਅਸੀਂ ਮੋਹ ਨੂੰ ਪ੍ਰੇਮ ਦੇ ਥਾਂ 'ਤੇ ਲਾਇਆ ਉਹਨੇ, ਪ੍ਰੇਮ ਨੂੰ ਮੋਹ ਦੇ ਥਾਂ 'ਤੇ ਲਾਇਆ ਉਹਨੇ। ਬੜੀ ਖਿੱਚਾ ਧੋਈ ਹੈ ਸ਼ਬਦਾਂ ਦੀ। ਕਾਰਨ ਕੀ ਹੈ ਵੀ ਇਹ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਧਿਆਨ ਨਾਲ ਅਸੀਂ ਇਹਨਾਂ ਸ਼ਬਦਾਂ ਨੂੰ ਸੁਣਿਆ ਨਹੀਂ, ਜਾਂ ਫਿਰ ਕਿਤੇ ਨਾ ਕਿਤੇ ਸਟੇਜ 'ਤੇ ਮੇਰੇ ਵਰਗਿਆਂ ਦੀ ਜਿਹੜੀ ਜ਼ਿੰਮੇਵਾਰੀ ਸੀ ਅਸੀਂ ਆਪਣੀ, ਉਹਦੇ ਵਿੱਚ ਸਟੇਜ ਵਾਲਿਆਂ ਨੇ ਕੁਤਾਹੀ ਕੀਤੀ। ਜੇ ਤੁਹਾਡੇ ਤੱਕ ਇਹ ਗੱਲ ਨਹੀਂ ਪਹੁੰਚਾ ਸਕੇ ਹੁਣ ਤੱਕ, ਇਹ ਗਲਤੀ ਜ਼ਰੂਰ ਹੈ, ਕਿਸੇ ਧਿਰ ਦੀ ਵੀ ਹੈ। ਤੋ ਇਸ ਕਰਕੇ ਆਓ ਆਪਾਂ ਇਹ ਸ਼ਬਦ ਨੂੰ ਸਮਝ ਲਈਏ, ਅਤੇ ਫਿਰ ਆਪਾਂ ਉਸ ਤੋਂ ਬਾਅਦ ਜਿਹੜਾ ਪ੍ਰਕਰਨ ਚੱਲਦਾ ਉਹਦੀ ਗੱਲ। ਮੋਹ ਜਿਹੜਾ ਹੈ
ਮੋਹ ਇੱਕ ਵਿਕਾਰ ਹੈ, ਮੋਹ ਇੱਕ ਚਿੱਕੜ ਹੈ, ਮੋਹ ਇੱਕ ਐਸੀ ਦਲਦਲ ਹੈ ਜਿਹੜਾ ਉਹਦੇ ਵਿੱਚ ਇੱਕ ਵਾਰੀ ਫਸ ਜਾਏ ਨਿਕਲ ਨਹੀਂ ਸਕਦਾ। ਔਰ ਜਿਹੜਾ ਮੋਹ ਦੇ ਚਿੱਕੜ ਵਿੱਚ ਮਨ ਰੂਪੀ ਪੈਰ ਜਿਸਦਾ ਇੱਕ ਵਾਰੀ ਖੁੱਭ ਗਿਆ, ਉਹ ਪਰਮਾਤਮਾ ਦੇ ਮਿਲਣ ਵਾਸਤੇ ਇੱਕ ਕਦਮ ਵੀ ਰੱਬ ਵਾਲੇ ਪਾਸੇ ਨੂੰ ਉਠਾ ਨਹੀਂ ਸਕਦਾ। ਐਸਾ ਵਿਚਾਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੈ। ਮਹਾਰਾਜ ਸਾਹਿਬ ਨੇ ਕਿਹਾ, ਪੰਖ ਜੋ ਮੋਹ ਪਗ ਨਹੀਂ ਚੱਲੇ, ਇੱਕ ਵੀ ਪੈਰ ਨਹੀਂ ਤੁਰਨ ਦੇਗਾ, ਹਮ ਦੇਖਾ ਤਹਿ ਡੂਬੀਏ ਲੈ। ਇਹ ਦਲਦਲ ਦੇ ਫਸੇ ਹੋਏ ਲੋਕ ਡੁੱਬਦੇ ਤਾਂ ਦੇਖੇ ਗਏ ਨੇ, ਪਰ ਮੋਹ ਤੋਂ ਤਰਦਾ ਨਹੀਂ ਦੇਖਿਆ ਗਿਆ ਕੋਈ, ਕਿਉਂਕਿ ਚਿੱਕੜ ਐਸਾ ਹੈ। ਪਾਣੀ ਦੇ ਉੱਤੇ ਤੈਰ ਸਕਦਾ ਬੰਦਾ, ਚਿੱਕੜ 'ਤੇ ਤੈਰ ਨਹੀਂ ਸਕਦਾ, ਚਿੱਕੜ ਫਸਾ ਲੈਂਦਾ। ਅਤੇ ਇਸੇ ਕਰਕੇ ਇਹਨੂੰ ਕਿਹਾ ਕਿ ਜਿਨ੍ਹਾਂ ਦਾ ਅੰਦਰ ਤੋਂ ਮੋਹ ਟੁੱਟ ਗਿਆ ਉਹਨਾਂ ਦੀ ਸ਼ਬਦ ਨਾਲ ਬਣ ਆਉਂਦੀ ਹੈ। ਅਸਲ ਦੇ ਵਿੱਚ ਅਸੀਂ ਮੋਹ ਦੇ ਨਾਲ ਰਿਸ਼ਤਾ ਨਹੀਂ ਤੋੜਨਾ ਚਾਹੁੰਦੇ, ਰੱਬ ਦੇ ਨਾਲ ਜੋੜਨਾ ਚਾਹੁੰਦੇ ਹਾਂ, ਗੱਲ ਬਣਦੀ ਨਹੀਂ। ਔਰ ਮੋਹ ਨੇ ਅੰਦਰੋਂ ਟੁੱਟਣਾ ਹੈ ਅਤੇ ਰੱਬ ਨੇ ਅੰਦਰੋਂ ਟੁੱਟੇ ਹੋਏ ਮੋਹ ਦੇ ਹਿਰਦੇ ਨੂੰ ਸੰਭਾਲ ਲੈਣਾ, ਕਿਉਂਕਿ ਹਿਰਦੇ 'ਚ ਬੈਠਾ ਹੈ। ਤੂੰ ਹਿਰਦੇ ਗੁਪਤ ਬਸੈਂ ਦਿਨ ਰਾਤੀਂ, ਪਰਮਾਤਮਾ ਨੇ ਬਾਹਰੋਂ ਨਹੀਂ ਆਉਣਾ, ਅੰਦਰ ਹੀ ਹੈ। ਤੋ ਇਸ ਕਰਕੇ ਮਹਾਰਾਜ ਸਾਹਿਬ ਨੇ ਕਿਹਾ ਵੀ ਅੰਦਰੋਂ ਜਿਨ ਕਾ ਮੋਹ ਟੁੱਟਾ, ਅਤੇ ਅੱਗੇ ਪੰਕਤੀ ਦੇਖੋ ਕੀ ਹੈ, ਤਿੰਨ ਕਾ ਸ਼ਬਦ ਸੱਚੇ ਸਵਾਰਿਆ। ਅਸੀਂ ਆਪਣੇ ਆਪ ਨੂੰ ਸਵਾਰਿਆ ਇਸ ਕਰਕੇ ਨਹੀਂ ਕਿਉਂਕਿ ਮੋਹ ਨਾਲ ਟੁੱਟੇ ਕੋਈ ਨਹੀਂ। ਅਸੀਂ ਤਾਂ ਅਜਿਹੇ ਵਪਾਰੀ ਹਾਂ ਜਿਹੜਾ ਬਿਲਕੁਲ ਕੁਛ ਦੇਣ ਨੂੰ ਤਿਆਰ ਨਹੀਂ ਪਰ ਨਫ਼ਾ ਖੱਟਣਾ ਚਾਹੁੰਦਾ ਹੈ। ਅਤੇ ਕੈਸਾ ਵਪਾਰੀ ਹਾਂ ਤੂੰ, ਤੂੰ ਤਾਂ ਖਰਚਣਾ ਹੀ ਨਹੀਂ ਚਾਹੁੰਦਾ ਕੁਛ। ਤੋ ਇਸ ਕਰਕੇ ਮੋਹ ਜਿਹੜਾ ਹੈ ਇਸ ਦੇ ਵਿੱਚ ਫਸੇ ਹੋਏ ਸੰਸਾਰ ਦੇ ਵਿੱਚ ਕਿੰਨੇ ਲੋਕ ਭਟਕੇ ਹੈ, ਕਿੰਨਾ ਦੀ ਦੁਰਦਸ਼ਾ ਹੋਈ ਹੈ, ਅਤੇ ਅਸੀਂ ਵੀ ਮੋਹ ਦੇ ਵਿੱਚ ਫਸੇ ਹੋਏ ਹਾਂ। ਅਤੇ ਪਰ ਪ੍ਰੇਮ ਨੂੰ ਅੱਜ ਤੱਕ ਕਿਸੇ ਨੇ ਦੁਰਕਾਰਿਆ ਨਹੀਂ। ਪ੍ਰੇਮ ਨੂੰ ਐਸਾ ਨਹੀਂ ਕਿਹਾ ਗਿਆ ਕਿ ਨਫ਼ਰਤ ਦੇ ਸ਼ਬਦਾਂ ਦੇ ਨਾਲ ਪ੍ਰੇਮ ਨੂੰ ਅਪਮਾਨਿਤ ਕੀਤਾ ਹੋਏ, ਬਲਕਿ ਪ੍ਰੇਮ ਦੀ ਕਹਾਣੀ ਐਸੀ ਹੈ, ਪ੍ਰੇਮ ਦਾ ਆਦਰ ਐਸਾ ਹੈ। ਸਾਚ ਕਹੂੰ ਸੁਣ ਲਿਹੋ ਸੁਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਲਕਿ ਪਰਮਾਤਮਾ ਦੀ ਪ੍ਰਾਪਤੀ ਦਾ ਇੱਕ ਸਾਧਨ ਹੈ ਜਿਸ ਨੂੰ ਪ੍ਰੇਮ ਕਿਹਾ ਜਾਂਦਾ ਹੈ, ਅਤੇ ਪਰਮਾਤਮਾ ਤੋਂ ਤੋੜਨ ਵਾਲੀ ਸ਼ਕਤੀ ਹੈ ਜਿਸ ਨੂੰ ਮੋਹ ਕਿਹਾ ਜਾਂਦਾ। ਅਤੇ ਅਸੀਂ ਕਰਦੇ ਕੀ ਹਾਂ, ਮੋਹ ਦੇ ਥਾਂ 'ਤੇ ਪ੍ਰੇਮ, ਪ੍ਰੇਮ ਦੇ ਥਾਂ 'ਤੇ ਮੋਹ। ਇਹ ਐਸਾ ਕਿਉਂ ਹੋ ਰਿਹਾ? ਦੇਖੋ, ਮੈਂ ਆਪਣੇ ਹੁਣ ਤੱਕ ਦੀ ਜ਼ਿੰਦਗੀ ਦਾ ਜਿੰਨਾ ਕੁ ਮੈਨੂੰ ਤਜ਼ਰਬਾ ਹੋਇਆ, ਇੱਥੇ ਕੁ ਤੱਕ ਦੀ ਉਮਰ ਹੰਢਾਉਂਦਿਆਂ, ਅਤੇ ਖਾਸ ਕਰਕੇ ਜਿਹੜੇ ਵਿਦਿਆਰਥੀ ਪੜ੍ਹਨ ਆਉਂਦੇ ਰਹੇ ਉਹਨਾਂ ਦੇ ਕੋਲੋਂ ਬਹੁਤ ਕੁਝ ਸਿੱਖਿਆ। ਇਹ ਬੜੀ ਉਲਟ ਪੁਲਟ ਜੀ ਬਾਤ ਹੈ ਕਿ ਵਿਦਿਆਰਥੀ ਸੋਚਦੇ ਨੇ ਕਿ ਅਸੀਂ ਇਹਨਾਂ ਦੇ ਕੋਲੋਂ ਸਿੱਖ ਰਹੇ ਹਾਂ, ਪਰ ਬਲਕਿ ਅਸਲ ਦੇ ਵਿੱਚ ਜਦੋਂ ਕੋਈ ਪੜ੍ਹਾਉਣ ਲੱਗਦਾ ਹੈ, ਅਸਲ ਤਾਂ ਪੜ੍ਹਾਈ ਹੀ ਉਦੋਂ ਆਰੰਭ ਹੁੰਦੀ ਹੈ ਉਹਦੀ। ਵਿਦਿਆਰਥੀ ਨੇ ਨਵੇਂ ਨਵੇਂ ਸਵਾਲ ਕਰਨੇ ਹਨ ਅਤੇ ਉਹ ਫਿਰ ਉੱਤਰ ਦੇਣ ਵਾਸਤੇ ਕਈ ਕੁਛ ਪੜ੍ਹਨਾ ਪੈਂਦਾ। ਤੋ ਇਸ ਕਰਕੇ ਬਹੁਤ ਸਾਰੇ ਵਿਦਿਆਰਥੀ ਐਸੇ ਆਏ ਜਿਨ੍ਹਾਂ ਨੂੰ ਪੁੱਛਿਆ ਕਿ ਤੂੰ ਸਕੂਲ ਦੀਆਂ ਕਿੰਨੀਆਂ ਜਮਾਤਾਂ ਪੜ੍ਹਿਆ। ਕਿਸੇ ਨੇ ਕਿਹਾ ਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, BA ਪਾਸ ਹੈ। ਕਿਸੇ ਨੇ ਕਿਹਾ ਮੇਰੀ ਡਬਲ MA ਕੀਤੀ ਹੋਈ ਹੈ। ਇੱਥੋਂ ਤੱਕ ਕਿ ਕੁਛ PhD ਵਾਲੇ ਵੀ ਮਿਲੇ, ਇੱਦੋਂ ਵੱਡੀ ਤਾਂ ਕੋਈ ਬਾਤ ਨਹੀਂ। ਪਰ ਜਦੋਂ ਗੁਰੂ ਘਰ ਦੀਆਂ ਜਿਹੜੀਆਂ ਗੋਹਜ ਭੇਦ ਦੀ ਵਿਆਖਿਆ ਦੇ ਵਿੱਚ ਜਿਹੜੀਆਂ ਗੱਲਾਂ ਨੇ, ਜਦੋਂ ਇੱਕ ਵੀ ਛੋਟਾ ਜਿਹਾ ਸਵਾਲ ਕੀਤਾ ਜਾਏ ਜਿਹਨੂੰ ਅਸੀਂ ਆਪਣੇ ਵਿਦਿਆਲੇ ਦੇ ਵਿਦਿਆਰਥੀਆਂ ਦੀ ਪ੍ਰਾਇਮਰੀ ਦੀ ਵਿੱਦਿਆ ਕਹਿੰਦੇ ਹਾਂ, ਤਾਂ ਫਿਰ ਉਹ PhD ਵਾਲੇ ਜਦੋਂ ਉਹ ਵੀ ਸਵਾਲ ਹੱਲ ਨਹੀਂ ਕਰ ਸਕਦੇ ਤਾਂ ਫਿਰ ਬੜਾ ਅਫਸੋਸ ਹੁੰਦਾ ਕਿ ਡਿਗਰੀ ਐਡੀ ਵੱਡੀ ਹੈ
ਅਤੇ ਨਿੱਕਾ ਜਿਹਾ ਸਵਾਲ ਵੀ ਜਿਹੜਾ ਉਹ ਹੱਲ ਨਹੀਂ ਕੀਤਾ ਜਾ ਰਿਹਾ, ਅਤੇ ਫਿਰ ਸੰਸਾਰ ਦੀ ਪੜ੍ਹਾਈ ਅਤੇ ਇਹੀ PhD ਦੇ ਜਿਨ੍ਹਾਂ ਨੇ ਇਹ ਹੰਕਾਰ ਕੀਤਾ ਵੀ ਮੇਰੇ ਕੋਲ ਬਹੁਤ ਬੜੀ ਪੜ੍ਹਾਈ ਹੈ, ਇਹ ਚੋਲਿਆਂ ਵਾਲੇ ਅਨਪੜ੍ਹ ਹੁੰਦੇ ਨੇ, ਇਹ ਨੰਗੀਆਂ ਲੱਤਾਂ ਵਾਲੇ, ਇਹਨਾਂ ਨੂੰ ਆਉਂਦਾ ਕੁਛ ਨਹੀਂ, ਉਹ ਕਈ ਵਿਸ਼ੇਸ਼ਣ ਲਾ ਲਾ ਕੇ ਨਾ ਫਿਰ, ਅਤੇ ਉਹਦੇ ਵਿੱਚ ਸਾਹ ਸੀ ਫਿਰ ਕਈ ਵਾਰੀ ਇਹ ਬੜਾ ਹੈਰਾਨੀ ਬੜੀ ਹੁੰਦੀ ਹੈ ਵੀ ਆਉਂਦਾ ਕੱਖ ਵੀ ਨਹੀਂ, ਜਿਹਨਾਂ ਨੂੰ ਡੇਰਿਆਂ ਦੀ ਵਿੱਦਿਆ ਕਹਿੰਦੇ ਆ, ਅੱਜ ਵੀ ਉਹ ਵਿੱਦਿਆ ਇੰਨੀ ਬਲਵਾਨ ਹੈ ਅਤੇ ਇੱਕ ਸਵਾਲ ਹੀ ਇਹਨਾਂ ਨੂੰ ਬਹੁਤ ਚੱਕਰ ਵਿੱਚ ਪਾ ਦਿੰਦਾ। ਮੇਰੇ ਇੱਕ ਗੱਲ ਯਾਦ ਆ ਗਈ, ਮੈਂ ਉਹ ਸੁਣਾ ਕੇ ਆਪ ਜੀ ਨੂੰ ਗੱਲ ਪ੍ਰੇਮ ਵਾਲੀ ਪੂਰੀ ਕਰਦਾ। ਇੱਕ ਥਾਂ 'ਤੇ ਮਹਾਂਪੁਰਸ਼ਾਂ ਨੇ, ਖਾਸ ਕਰਕੇ ਮੇਰੇ ਬਹੁਤ ਹੀ ਪਿਆਰ ਵਾਲੇ ਮਹਾਂਪੁਰਸ਼ ਨੇ, ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜੇ ਵਾਲੇ, ਅਤੇ ਉਹਨਾਂ ਨੇ ਕਿਉਂਕਿ ਜਦੋਂ 300 ਸਾਲਾ ਸੀ ਇਹਦੇ 'ਤੇ ਸੈਮੀਨਾਰ ਬੜੇ ਹੁੰਦੇ ਸੀ ਅਤੇ ਇੱਕ ਇੱਕ ਵਿਸ਼ੇ 'ਤੇ ਬੜੀਆਂ ਵਿਚਾਰਾਂ ਹੁੰਦੀਆਂ, ਯੂਨੀਵਰਸਿਟੀ ਤੋਂ ਜਿਨ੍ਹਾਂ ਦੇ ਕੋਲ PhD ਨਹੀਂ, PhD ਕਰਾਉਣ ਵਾਲੀ ਜਿਨ੍ਹਾਂ ਦੇ ਕੋਲ ਵਿਦਿਆ ਉਹ ਵੀ ਆਏ ਹੋਏ ਸਨ, ਅਤੇ ਵਿਸ਼ਾ ਰੱਖਿਆ ਗਿਆ ਵੀ ਧਰਮ 'ਤੇ ਬੋਲਣਾ, ਧਰਮ ਦੀ ਪਰਿਭਾਸ਼ਾ ਕਰ। ਅਤੇ ਉਹ ਫਿਰ ਅਗਲੇ ਦਿਨ ਅਖਬਾਰਾਂ ਦੇ ਵਿੱਚ ਵੀ ਲੱਗੀ ਸੀ ਇਹ ਗੱਲ, ਪੱਤਰਕਾਰ ਕਿਤੇ ਬੈਠੇ ਸੀ ਉੱਥੇ, ਇਹ ਪ੍ਰਿੰਟ ਮੀਡੀਆ 'ਚ ਆ ਚੁੱਕੀ ਹੈ ਗੱਲ ਜਿਹੜੀ ਮੈਂ ਸਾਂਝੀ ਕਰ ਰਿਹਾ, ਆਪਣੀ ਵਡਿਆਈ ਵਾਸਤੇ ਨਹੀਂ, ਗੁਰੂ ਦੀ ਵਡਿਆਈ ਵਾਸਤੇ। ਅਤੇ ਜਿਸ ਵੇਲੇ ਉੱਥੇ ਉਹ ਧਰਮ ਦੀ ਹੁਣ ਪੂਰੀ ਬੰਨ ਕੇ ਦੱਸੀ ਹੋਈ ਮਹਾਂਪੁਰਸ਼ਾਂ ਦੀ, ਭਾਈ ਵੀ ਧਰਮ ਦੀ ਪਰਿਭਾਸ਼ਾ ਆਹ ਹੈ, ਧਰਮ ਪੈਦਾ ਕਿਵੇਂ ਹੁੰਦਾ ਹੈ, ਧਰਮ ਨਸ਼ਟ ਕਿਵੇਂ ਹੁੰਦਾ ਹੈ, ਧਰਮ ਦੇ ਚਿੰਨ੍ਹ ਕਿਹੜੇ ਨੇ, ਅਤੇ ਉਹ ਸਾਰੀਆਂ ਗੱਲਾਂ ਹੁੰਦੀਆਂ ਗਈਆਂ। ਅਤੇ ਜਦੋਂ ਮੈਂ ਸਮਾਪਤੀ ਕੀਤੀ ਅਤੇ ਉੱਥੇ ਇੱਕ ਪੰਜਾਬ ਯੂਨੀਵਰਸਿਟੀ ਤੋਂ ਜਿਨ੍ਹਾਂ ਦੀ PhD ਸੀ, ਉਹ ਸਤਿਕਾਰਯੋਗ ਬੀਬਾ ਜਹੋਰੀ ਬੈਠੇ ਸਨ, ਅਤੇ ਬਾਅਦ ਦੇ ਵਿੱਚ ਉਹ ਜਦੋਂ ਜਲ ਪਾਣੀ ਛਕਣ ਲੱਗੇ ਉੱਥੇ ਆ ਕੇ ਕਹਿਣ ਲੱਗੀ, ਬਹੁਤ ਭਾਵੁਕ ਹੋ ਗਈ ਬੀਬੀ, ਉਹ ਬੜੀ ਸਿਆਣੀ ਸੀ, ਉਹਨੂੰ ਹੰਕਾਰ ਨਹੀਂ ਸੀ ਵਿੱਦਿਆ ਦਾ ਜਿੱਥੇ ਤੱਕ ਮੈਂ ਦੇਖਿਆ, ਹਾਲਾਂਕਿ ਲੈਕਚਰਾਰ ਲੱਗੀ ਹੋਈ ਹੈ, PhD ਡਿਗਰੀ ਕੋਲ ਹੈ, ਚੰਗੇ ਘਰਾਣੇ ਤੋਂ ਹੈ ਬੀਬਾ ਜੀ। ਮੈਨੂੰ ਕਹਿਣ ਲੱਗੀ, ਬਾਬਾ ਜੀ ਮੈਂ ਇੱਕ ਥੋੜ੍ਹਾ ਜਿਹਾ ਸਮਾਂ ਹੈ ਤੁਹਾਡੇ ਕੋਲ? ਮੈਂ ਕਿਹਾ ਹੈਗਾ। ਕਹਿੰਦੀ ਵੀ ਅੱਜ ਮੇਰਾ ਹੰਕਾਰ ਟੁੱਟ ਗਿਆ। ਮੈਂ ਕਿਹਾ ਬੀਬੀ ਚੰਗਾ ਹੋਇਆ, ਜਿਹਦਾ ਹੰਕਾਰ ਟੁੱਟ ਜਾ ਭਾਗਾਂ ਵਾਲਾ ਹੁੰਦਾ ਹੈ, ਵੀ ਪਰ ਟੁੱਟਿਆ ਕਿਵੇਂ ਹੈ? ਕਹਿੰਦੀ ਧਰਮ ਦੀ ਪਰਿਭਾਸ਼ਾ ਸੁਣ ਕੇ। ਮੈਂ ਕਿਹਾ ਵੀ ਇਹ ਮੇਰੀ ਵਡਿਆਈ ਵਾਲੇ ਪਾਸੇ ਨੂੰ ਜਾਂਦੀ ਹੈ ਗੱਲ। ਮੈਂ ਕਿਹਾ ਬੀਬਾ ਚਲੋ ਤੁਸੀਂ ਪੜ੍ਹੇ ਲਿਖੇ ਹੋ, ਵੀ ਇਹ ਤਾਂ ਤੁਸੀਂ ਸਤਿਕਾਰ ਵਾਸਤੇ ਕਹਿ ਦਿੱਤਾ। ਕਹਿੰਦੀ ਨਹੀਂ ਬਾਬਾ ਜੀ, ਸੱਚਾਈ ਕਹਿਣ ਲੱਗੀ ਹਾਂ ਮੈਂ, ਵੀ ਜਦੋਂ ਮੈਂ PhD ਕੀਤੀ ਸੀ ਮੈਂ ਧਰਮ 'ਤੇ ਥੀਸਿਸ ਲਿਖਿਆ ਸੀ, ਮੇਰੀ PhD ਇਹਦੇ 'ਤੇ ਹੋਈ ਸੀ। ਕਹਿੰਦੀ ਮੈਂ 28 ਪੰਨੇ ਧਰਮ 'ਤੇ ਭਰੇ ਸੀ। ਅਤੇ ਮੈਂ ਕਿਹਾ ਵੀ ਹੁਣ ਕੋਈ ਨਵਾਂ ਸਿਆਪਾ ਖੜਾ ਕਰੂਗੀ ਬੀਬੀ, ਹੁਣ ਮੈਨੂੰ ਲੱਗਦਾ ਵੀ ਇੰਨੀ ਪੜ੍ਹੀ ਲਿਖੀ ਹੈ ਅਤੇ ਇਹ ਕਿੱਥੇ ਕਿੱਡੀਆਂ ਵੱਡੀਆਂ ਡਿਗਰੀਆਂ ਇਹਦੇ ਕੋਲ, ਮੈਂ ਕਿਹਾ ਸ਼ੰਕਾ ਹੋਣੀ ਹੈ ਇਹਨੂੰ ਕੋਈ। ਉਹਨੇ ਭੂਮਿਕਾ ਪੂਰੀ ਬੰਨੀ ਜੀ, ਕਹਿੰਦੀ 28 ਪੰਨੇ ਲਿਖੇ ਅਤੇ ਅੱਜ ਮੈਨੂੰ ਪਹਿਲੇ ਦਿਨ ਗਿਆਨ ਹੋਇਆ ਕਿ ਤੇਰੇ ਥੀਸਿਸ ਨੇ ਭਾਵੇਂ ਤੈਨੂੰ ਡਿਗਰੀ ਤਾਂ PhD ਦੀ ਦੇ ਤੀ, ਕਹਿੰਦੀ ਅੱਜ ਜੋ ਕੁਛ ਮੈਂ ਸੁਣਿਆ ਮੈਨੂੰ ਇਉਂ ਲੱਗਿਆ ਵੀ ਮੈਂ 0 ਹਾਂ, ਕੁਛ ਵੀ ਨਹੀਂ ਹੈ। ਮੈਂ ਕਿਹਾ ਬੀਬਾ ਜੀ ਇਹ ਜਿਹੜਾ ਕੁਛ ਤੂੰ ਕਹਿ ਰਹੀ ਹੈ, ਇਹ ਭਾਵੇਂ ਵਡਿਆਈ ਸਿੱਧੇ ਤੌਰ 'ਤੇ ਅਸਿੱਧੇ ਤੌਰ 'ਤੇ ਤੂੰ ਮੇਰੀ ਕਰ ਤਾਂ ਸ਼ੋਭਾ ਰਹੀ ਹੈ, ਪਰ ਮੈਂ ਵੀ ਤੈਨੂੰ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ, ਇਹ ਸ਼ੋਭਾ ਦਾ ਮਾਲਕ ਉਹ ਹੈ ਜਿਸਨੇ ਮੈਨੂੰ ਵਿੱਦਿਆ ਦਿੱਤੀ, ਮੇਰੀ ਨਹੀਂ, ਇਹ ਗੁਰੂ ਦੀ ਸ਼ੋਭਾ ਹੈ। ਕਹਿਣ ਤੋਂ ਭਾਵ ਵੀ ਅੱਜ ਦੀ ਤਾਰੀਖ ਵਿੱਚ ਵੀ ਕਿਸੇ ਵਿਸ਼ੇ 'ਤੇ ਰੱਖੋ, ਤੁਸੀਂ ਕਿਸੇ ਥਾਂ 'ਤੇ ਰੱਖੋ, ਤੁਸੀਂ ਡੇਰਿਆਂ 'ਚ ਪੜ੍ਹੇ ਹੋਏ ਨੂੰ ਵੀ ਸੱਦ ਲਓ ਅਤੇ PhD ਵਾਲਿਆਂ ਨੂੰ ਸੱਦ ਲਓ ਅਤੇ ਉੱਥੇ ਵਿਸ਼ਾ ਰੱਖੋ, ਯੂਨੀਵਰਸਿਟੀਆਂ 'ਚ ਰੱਖ ਲਓ, ਕੋਈ ਹੰਕਾਰ ਦੀ ਗੱਲ ਨਹੀਂ, ਗੁਰਦੁਆਰੇ 'ਚ ਰੱਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਮੂੰਗੀ ਕਿਹੜੇ ਭਾਅ ਵਿਕਦੀ ਹੈ। ਮੈਂ ਤਾਂ ਇੰਨਾ ਸਿਆਣਾ ਨਹੀਂ, ਪਰ ਐਡੇ ਸਿਆਣੇ ਬੈਠੇ ਨੇ ਸਾਡੇ, ਪਰ ਆਪਾਂ ਬਿਲਕੁਲ ਹੀ ਨਹੀਂ ਜਾਣਾਉਣ ਵਾਲੇ। ਸੋ ਇਸ ਕਰਕੇ ਵੀ ਉੱਥੇ ਤਾਂ ਇੱਕ ਇੱਕ ਸ਼ਬਦ ਨੂੰ ਸਿਖਾਇਆ ਜਾਂਦਾ ਹੈ, ਇੱਕ ਇੱਕ ਸ਼ਬਦ ਨੂੰ, ਜਿਹੜਾ ਗ੍ਰੰਥ ਪੜ੍ਹਾਉਣਾ ਪਹਿਲਾਂ ਗ੍ਰੰਥ ਦੀ ਹੈਡਿੰਗ ਜਿਹੜਾ ਉਹਦੇ ਉੱਤੇ ਲਿਖਿਆ ਪਹਿਲਾਂ ਉਸੇ ਦੀ ਪਰਿਭਾਸ਼ਾ ਦੱਸਣੀ,
ਵਿਚਾਰ ਮਾਲਾ ਹੈ, ਵਿਚਾਰ ਮਾਲਾ ਦਾ ਅਰਥ ਕੀ ਹੈ, ਵਿਚਾਰ ਸਾਗਰ ਹੈ, ਵਿਚਾਰ ਸਾਗਰ ਦਾ ਅਰਥ ਕੀ ਹੈ, ਚਲੋ ਉਹਦਾ ਵਿਧਾਨ ਦਾ ਸ਼੍ਰੋਮਣ ਗ੍ਰੰਥ ਹੈ ਵਿਚਾਰ ਸਾਗਰ। ਸੋ ਇਸ ਕਰਕੇ ਸਾਧ ਸਿੰਘ, ਖੈਰ ਪ੍ਰੇਮ ਸ਼ਬਦ ਕੀ ਹੈ ਅਤੇ ਮੋਹ ਕੀ ਹੈ, ਆਪਾਂ ਦੋਨਾਂ ਦੀ ਵਿਆਖਿਆ ਕਰ ਲਈ। ਆਪਾਂ ਨੂੰ ਕੋਈ ਕਾਹਲੀ ਨਹੀਂ, ਜੇ ਆ ਜਿਹੜਾ ਵਿਸ਼ਾ ਚੱਲ ਰਿਹਾ ਜੇ ਉਹਦੇ 'ਤੇ ਸਮਾਂ ਵੀ ਮੁੱਕ ਗਿਆ ਨਾ ਤਾਂ ਕੋਈ ਗੱਲ ਨਹੀਂ, ਮੀਆਂ ਮਰ ਗਏ ਕਰੋ, ਜੇ ਮੁੱਕ ਗਏ ਆਪਾਂ ਗੱਲ ਨੂੰ ਕਰ ਲਾਂਗੇ। ਉਹ ਪਰ ਜਿਹੜੀ ਗੱਲ ਗਿਆਨੀ ਜੀ ਨੇ ਤੋਰਤੀ, ਆਪਾਂ ਇਹਨੂੰ ਗੱਲ ਨੂੰ ਅਸਰੇ ਲਾ। ਮੋਹ ਦੀ ਪਰਿਭਾਸ਼ਾ ਕੀ ਹੈ ਅਤੇ ਮੋਹ ਦੇ ਅਰਥ ਕੀ ਨੇ, ਅਤੇ ਮੋਹ ਨੂੰ ਐਸਾ ਕਿਹਾ ਗਿਆ ਵੀ ਮੋਹ ਦੇ 'ਚ ਫਸਿਆ ਹੋਇਆ ਜੰਮਣ ਮਰਨ ਵਿੱਚ ਆਉਂਦਾ, ਅਤੇ ਫਿਰ ਪ੍ਰੇਮ ਦੇ ਵਿੱਚ ਤਾਂ ਕਿਹਾ ਨਹੀਂ ਗਿਆ ਵੀ ਜਿਹੜਾ ਪ੍ਰੇਮ ਦੇ 'ਚ ਫਸਿਆ ਹੋਇਆ ਜੰਮਣ ਮਰਨ 'ਚ ਆਉਂਦਾ। ਪ੍ਰੇਮ ਵਾਲੇ ਨੂੰ ਕਿਹਾ ਕਿ ਰੱਬ ਨੂੰ ਪ੍ਰਾਪਤ ਹੋ ਜਾਂਦਾ, ਪਰ ਇਹ ਦੇਖਣਾ ਵੀ ਪ੍ਰੇਮ ਕਿਹਦੇ ਨਾਲ ਕਰ ਰਿਹਾ। ਮੈਂ ਰੱਬ ਦੇ ਪ੍ਰੇਮ ਦੀ ਗੱਲ ਕਰਦਾ, ਬੰਦਿਆਂ ਦੇ ਪ੍ਰੇਮ ਦੀ ਗੱਲ ਨਹੀਂ ਕਰਦਾ। ਕੱਲ੍ਹ ਨੂੰ ਇਹਦੇ ਇੱਕ ਪੁਠਾਰਥ ਕੱਢ ਕੇ ਕਹੇ ਜੀ ਕਥਾ ਸੁਣੀ ਸੀ ਅਤੇ ਕੰਮ ਸੂਤ ਆ ਗਿਆ। ਇਹ ਵਿਕਾਰੀ ਭਾਵਨਾ ਦੀ ਉਸ ਨੂੰ ਮੰਦੀ ਬਾਸ਼ਨਾ ਕਿਹਾ ਜਾਏਗਾ, ਉਹ ਪ੍ਰੇਮ ਨਹੀਂ ਕਿਹਾ ਜਾਏਗਾ। ਪ੍ਰੇਮ ਦੀ ਅਰਥ ਸੁਣੋ ਕੀ ਨਾ, ਜਿਹੜਾ ਮਰਜ਼ੀ ਕਰੋ। ਅਤੇ ਮੋਹ ਸ਼ਬਦ ਕੀ ਹੈ, ਮੰਮਾ ਅਤੇ ਹਾਹਾ ਦੋ ਅੱਖਰ ਸਮੇਲ ਤੋਂ ਮੋਹ ਸ਼ਬਦ ਬਣਿਆ। ਮੰਮੇ ਤੋਂ ਲੈਣੀ ਮਮਤਾ ਔਰ ਹਾਹੇ ਤੋਂ ਲੈਣੀ ਹੰਗਤਾ। ਜਿਹਦੇ ਵਿੱਚ ਦੋ ਚੀਜ਼ਾਂ ਇੱਕ ਦੂਜੇ ਵਿੱਚ, ਜਿਵੇਂ ਮਿੱਸੀ ਰੋਟੀ ਵਿੱਚ ਛੋਲਿਆਂ ਅਤੇ ਕਣਕ ਦਾ ਆਟਾ ਗੁੰਨਿਆ ਹੁੰਦਾ ਹੈ, ਜਿਹਦੇ 'ਚ ਹੰਗਤਾ ਅਤੇ ਮਮਤੈਨ ਗੁੰਨੀ ਗਈ ਹੋਵੇ ਅਤੇ ਆਪਸ ਵਿੱਚ ਮਿਲਾ ਦਿੱਤੀ ਹੋਵੇ, ਅਤੇ ਉਹਨੂੰ ਮੋਹ ਕਹਿੰਦੇ ਹਨ। ਉਹਦੇ 'ਚ ਹੰਗਤਾ ਵੀ ਹੁੰਦੀ ਹੈ ਅਤੇ ਮਮਤਾ ਵੀ ਹੁੰਦੀ ਹੈ। ਦੂਸਰੀ ਬਾਤ, ਮੋਹ ਦੇ ਵਿੱਚ ਕੁਛ ਲੈਣ ਦੇਣ ਦੀ ਭਾਵਨਾ ਹੁੰਦੀ ਹੈ। ਤੀਸਰੀ ਗੱਲ, ਮੋਹ ਦੇ ਵਿੱਚ ਸਵਾਰਥ ਹੁੰਦਾ ਹੈ, ਕੋਈ ਨਿੱਜ ਪ੍ਰਯੋਜਨ ਹੁੰਦਾ ਹੈ, ਇਸ ਕਰਕੇ ਮੋਹ ਕੀਤਾ ਜਾਂਦਾ ਹੈ। ਬੱਚੇ ਨਾਲ ਮਾਂ ਮੋਹ ਕਰਦੀ ਹੈ ਕਿ ਜਿਸ ਦਿਨ ਬੁਢਾਪਾ ਆਏਗਾ ਇਹ ਬੱਚਾ ਮੇਰਾ ਸਹਾਰਾ ਬਣੇਗਾ। ਸਾਧ ਸਿੰਘ ਜੀ, ਬੜੀ ਖੁਸ਼ੀ ਮਿਲਦੀ ਹੈ ਜਦੋਂ ਕਿਤੇ ਇਸ ਪ੍ਰਕਾਰ ਦੇ ਇੱਕ ਥਾਂ 'ਤੇ ਐਸੀ ਮੈਂ ਇਹ ਮਿਲਿਆ ਉਹਨਾਂ ਗੁਰਮੁਖਾਂ ਨੂੰ, ਅਤੇ ਬੁਢਾਪੇ ਵਿੱਚ ਪਿਤਾ ਚਲਿਆ ਗਿਆ, ਇੰਨੇ ਬੁਢਾਪੇ 'ਚ ਆ ਗਿਆ ਅਤੇ ਬਾਪੂ ਸਹਾਰੇ ਤੋਂ ਬਿਨਾਂ ਤੁਰ ਨਹੀਂ ਸਕਦਾ, ਅਤੇ ਬਾਪੂ ਨੇ ਤੁਰਨਾ ਸੀ ਅਤੇ ਪੁੱਤਰ ਆਇਆ, ਉਹਨੇ ਦੇਖਿਆ ਵੀ ਬਾਪੂ ਖੜਾ ਹੋਇਆ, ਅਤੇ ਜਦੋਂ ਕਹਿੰਦਾ ਖੁੰਡੀ ਕਿੱਥੇ ਹੈ ਮੇਰੀ, ਕਹਿੰਦਾ ਬਾਪੂ ਤੈਨੂੰ ਦਿਸੀ ਨਹੀਂ ਖੁੰਡੀ, ਖੁੰਡੀ ਇੱਧਰ ਹੈ ਤੇਰੀ। ਕਹਿੰਦੇ ਬੇਟਾ ਮੈਨੂੰ ਹੁਣ ਵੀ ਨਹੀਂ ਦਿਸੀ। ਕੋਲ ਜਾ ਕੇ ਗਲ ਬੱਕੜੀ ਪਾ ਕੇ ਕਹਿੰਦਾ ਆਹ ਹੈ ਖੁੰਡੀ ਤੇਰੀ, ਜਿਹਨੂੰ ਬਚਪਨ 'ਚ ਘਨੇੜੀ ਚੱਕਦਾ ਰਿਹਾ ਹੈ, ਮੈਂ ਤੇਰਾ ਸਹਾਰਾ, ਮੈਨੂੰ ਆਪਣੀ ਖੁੰਡੀ ਬਣਾ ਕੇ ਬਾਪੂ ਤੁਰਿਆ ਕਰ, ਤੂੰ ਜਿੱਥੇ ਜਾਣਾ ਇਹ ਖੁੰਡੀ ਤੇਰੇ ਨਾਲ ਰਹੂਗੀ। ਮੈਂ ਅੱਜ ਦੀ ਦੁਨੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਰੇ ਪੁੱਤ ਨਲਾਇਕ ਨਹੀਂ, ਕੁਛ ਬਾਪੂ ਦੀ ਖੁੰਡੀ ਬਣਨ ਨੂੰ ਵੀ ਤਿਆਰ ਹਨ। ਸੱਚੀ ਗੱਲ ਹੈ ਵੀ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ, ਅਤੇ ਮੈਂ ਕਿਹਾ ਇਹ ਗੁਰੂ ਨਾਨਕ ਤੂੰ ਧੰਨ ਹੈ ਵੀ ਅੱਜ ਵੀ ਮਾਂ ਬਾਪਾਂ ਦਾ ਸਤਿਕਾਰ ਕਰਨ ਵਾਲੇ ਕੁਝ ਅਜਿਹੇ ਪੁੱਤਰ ਲੈਕ ਸਰਬਣ ਵਰਗੇ ਹੈਗੇ, ਬੀਜ ਨਾਸ ਨਹੀਂ ਕਿਸੇ ਚੀਜ਼ ਦਾ। ਖੈਰ ਇਹ ਹੈ ਮੋਹ, ਮੋਹ ਨੇ ਪੁੱਤਰ ਨੂੰ ਪਾਲਿਆ, ਅਤੇ ਮੋਹ ਨੇ ਹੀ, ਅਤੇ ਜਿੱਥੇ ਪੁੱਤਰ ਨੂੰ ਪਾਲਿਆ ਉੱਥੇ ਪਿਤਾ ਦਾ ਸਹਾਰਾ ਵੀ ਮੋਹ ਬਣਿਆ, ਮੇਰਾ ਬਾਪੂ ਹੈ। ਜਿਹੜਾ ਪ੍ਰੇਮ ਹੈ, ਪ੍ਰੇਮ ਵਿੱਚ ਕੋਈ ਸਵਾਰਥ ਨਹੀਂ, ਕੋਈ ਲੈਣ ਦੇਣ ਨਹੀਂ, ਉਹਦੇ ਵਿੱਚ ਤਾਂ ਨਿਸ਼ਾਵਰ ਹੋਣ ਦੀ ਭਾਵਨਾ ਹੈ, ਉਹਦੇ ਵਿੱਚ ਤਾਂ ਕੁਛ ਦੇਣ ਦੀ ਭਾਵਨਾ ਹੈ, ਲੈਣ ਦੀ ਤਾਂ ਰਾਹ ਹੀ ਜਿੰਨੀ ਵੀ ਨਹੀਂ ਹੈ। ਪ੍ਰੇਮ ਕਿਤੇ ਸੌਖੀ ਜਿਹੀ ਬਾਤ ਹੈ, ਪ੍ਰੇਮ ਪਤੰਗੇ ਨੂੰ ਪ੍ਰੇਮ ਹੈ ਅਤੇ ਉਸ ਪ੍ਰੇਮ ਦੇ ਵਿੱਚ ਨਿਸ਼ਾਵਰ ਹੋ ਜਾਂਦਾ ਹੈ, ਉਹਦੇ ਜੀਵਨ ਦਾ ਅੰਤ ਹੋ ਜਾਂਦਾ ਹੈ, ਲੇਕਿਨ ਪਿੱਛੇ ਨਹੀਂ ਹਟਦਾ। ਅਤੇ ਚੰਦਰਮਾ ਦੇ ਨਾਲ ਪ੍ਰੇਮ ਹੈ ਚਕੋਰ ਦਾ, ਸਾਰੀ ਰਾਤ ਹੀ ਦੇਖੀ ਜਾਂਦਾ ਉਧਰ ਨੂੰ। ਇਹਨਾਂ 'ਚੋਂ ਸਵਾਰਥ ਵੀ ਨਿਕਲ ਸਕਦੇ, ਇਹਨਾਂ ਜਾਨਵਰਾਂ ਤੋਂ ਇਹਨਾਂ 'ਚੋਂ ਪਰਮਾਰਥ ਵੀ ਨਿਕਲ ਸਕਦਾ, ਗੱਲਾਂ ਦੋਨੇ ਨੇ ਇਹਦੇ 'ਚ। ਲੈਣਾ ਕੀ ਹੈ, ਪੈਸਿਆਂ ਦਾ
ਕੀ ਲੈਣਾ ਸੌਦਾ ਉਹੀ ਮਿਲ ਜਾਏ। ਤੋ ਇਸ ਕਰਕੇ ਜਿਹੜਾ ਪ੍ਰੇਮ ਹੈ, ਪ੍ਰੇਮ ਦੀ ਤਾਂ ਪਰਿਭਾਸ਼ਾ ਹੀ ਦੱਸ ਰਹੀ ਹੈ। ਹੁਣ ਇਹਨਾਂ ਅੱਖਰਾਂ ਨੂੰ ਤੋੜ ਕੇ ਆਪਾਂ ਅਰਥ ਕਰੀਏ। ਤਿੰਨ ਅੱਖਰਾਂ ਦੇ ਸੁਮੇਲ ਤੋਂ ਪੱਪਾ ਅੱਖਰ ਹੈ, ਰਾਰਾ ਅੱਖਰ ਹੈ, ਮੰਮਾ ਅੱਖਰ ਹੈ। ਪ੍ਰੇਮ ਨੂੰ ਉੱਤੇ ਰਾਰੇ ਦੇ ਉੱਤੇ ਲਾਮ ਲੱਗੀ ਹੋਈ ਹੈ। ਹੁਣ ਇਹਨਾਂ 'ਚੋਂ ਆਪਾਂ ਇੱਕ ਅੱਖਰ ਨੂੰ ਪਿੱਛੇ ਵਿਛੋੜਨ ਲੱਗੇ ਹਾਂ, ਪਰੇ ਕਰਨ ਲੱਗੇ ਹਾਂ ਮੰਮੇ ਅੱਖਰ ਨੂੰ। ਪਰੇ ਕੀ ਹੋ ਗਿਆ? ਪਰੇ ਪਦ ਇਹ ਬਣ ਗਿਆ, ਅਤੇ ਇਹਦਾ ਅਰਥ ਕੀ ਹੋ ਗਿਆ? ਦੂਰੀ, ਅਲੱਗ ਹੋਣਾ ਹੈ ਨਾ। ਪੁੱਤਰ ਪਰੇ ਹੋ ਗਿਆ, ਮੈਨੂੰ ਛੱਡ ਗਿਆ, ਛੱਡ ਜਾਣਾ, ਪਰੇ ਹੋ ਜਾਣਾ ਕਿਸ ਤੋਂ? ਅੱਗੇ ਜਿਹੜਾ ਅੱਖਰ ਪਿਆ ਮੈਂ, ਮੈਂ ਤੋਂ ਪਰੇ ਹੋਣ ਨੂੰ ਪ੍ਰੇਮ ਕਹਿੰਦੇ ਨੇ। ਪਰੇ ਜਮਾਂ ਮੈਂ ਨਹੀਂ ਰਹੀ। ਮਹਾਰਾਜ ਕਹਿੰਦੇ ਜਿਹਦੇ ਵਿੱਚ ਮੈਂ ਨਹੀਂ ਰਹੀ ਅਤੇ ਪਰਮਾਤਮਾ ਪ੍ਰਾਪਤ ਹੋ ਜਾਏਗਾ। ਕਹਿੰਦੀ ਮੈਂ ਸੱਚ ਕਹਿ ਰਿਹਾ ਗੱਲ, ਸੱਚ ਕਹੂੰ ਸੁਣ ਲਿਓ ਸਵੈ ਜਿਨ ਪ੍ਰੇਮ ਕੀਓ। ਪਰੇ ਮੈਂ ਤੋਂ ਹੋ ਗਿਆ, ਤਿਨ ਹੀ ਪ੍ਰਭ ਪਾਇਓ। ਹਉਮੈ ਕਰੀ ਤਾਂ ਤੂੰ ਨਾਹੀਂ। ਕੀ ਅਸੀਂ ਬੱਚੇ ਦੇ ਨਾਲ ਮੈਂ ਤੋਂ ਪਰੇ ਹੋ ਰਹੇ ਹਾਂ? ਪਤਨੀ ਪਤੀ ਤੋਂ, ਪਤੀ ਪਤਨੀ ਤੋਂ? ਨਹੀਂ ਭਾਈ, ਅਸੀਂ ਤਾਂ ਮੋਹ ਦੀ ਗੱਲ ਕਰ ਰਹੇ ਹਾਂ। ਅਸੀਂ ਮੋਹ ਨੂੰ ਪ੍ਰੇਮ ਬਣਾ ਲਿਆ, ਪ੍ਰੇਮ ਨੂੰ ਮੋਹ ਬਣਾ ਲਿਆ। ਜੇ ਭਾਈ ਗੋਂਦੇ ਨੇ ਪ੍ਰੇਮ ਕੀਤਾ, ਮੈਂ ਤੋਂ ਪਰੇ ਹੋ ਗਿਆ, ਕਿੰਨੀ ਦੇਰ ਬੈਠਾ ਹੈ? ਅਤੇ ਚਾਰ ਪਹਿਰ ਪੂਰੇ ਹੋਣ ਵਾਲੇ ਨੇ, ਤਿੰਨ ਪਹਿਰ ਪੂਰੇ ਹੋ ਗਏ, ਚੌਥੇ ਪਹਿਰ ਦੀਆਂ ਕੁਝ ਘੜੀਆਂ ਉੱਤੇ ਲੰਘੀਆਂ। ਮੈਂ ਤੋਂ ਪਰੇ ਹੈ, ਸਰੀਰ ਦੀ ਸੋਝੀ ਨਹੀਂ ਹੈ, ਗੁਰੂ ਦੇ ਚਰਨ ਜਿਹੜੇ ਘੁੱਟ ਕੇ ਪਕੜੇ ਹੋਏ ਨੇ, ਅਤੇ ਪਤਾ ਹੀ ਨਹੀਂ ਮੈਂ ਕਿੱਥੇ ਬੈਠਾ। ਇਸ ਕਰਕੇ ਮੈਂ ਤੋਂ ਪਰੇ ਹੋਣਾ, ਇਹਦੇ ਵਿੱਚ ਦੂਸਰੀ ਸਾਧ ਸਿੰਘ ਜੀ ਨਿਰਸਵਾਰਥ, ਹਾਂ ਇਹਦਾ ਇੱਕ ਹੋਰ ਢੰਗ ਦੇ ਨਾਲ ਵੀ ਇਹਨੂੰ ਸਮਝਿਆ ਜਾ ਸਕਦਾ ਹੈ ਕਿ ਅੰਦਰ ਦੋ ਤਰ੍ਹਾਂ ਦੀ ਖਿੱਚ ਹੈ। ਇੱਕ ਅੰਦਰ 'ਤੇ ਖਿੱਚ ਹੈ, ਜਿਸ ਖਿੱਚ ਦੇ ਵਿੱਚ ਕੁਝ ਸਵਾਰਥ ਹੈ, ਉਹ ਮੋਹ ਵਾਲੇ ਪਾਸੇ ਖਿੱਚ ਕੇ ਲੈ ਜਾਂਦੀ ਹੈ। ਖਿੱਚ ਹੈਗੀ ਅੰਦਰ ਦੀ, ਮਿਲਾਪ ਦੀ ਤੜਫ ਹੈ, ਪਰ ਸਵਾਰਥ ਹੈ। ਜਿਹੜੀ ਸਵਾਰਥ ਦੇ ਸਹਿਤ ਖਿੱਚ ਹੈ, ਉਹਨੂੰ ਫਿਰ ਕਿਹਾ ਜਾਂਦਾ ਹੈ ਹੇਤ ਕੇ ਬੰਧਨ ਤੋੜ ਨਾ ਸਕੈ ਤਾਂ ਜਮ ਕਰੈ ਖੁਆਰੀ ਜੀਓ। ਤੇਰੀ ਜਮ ਖੁਆਰੀ ਇਸ ਕਰਕੇ ਕਰਨਗੇ, ਤੂੰ ਹੇਤ ਦੇ ਬੰਧਨ ਨਹੀਂ ਤੋੜੇ। ਤੈਂ ਹੇਤ ਦੇ ਬੰਧਨ ਤੋੜ ਕੇ ਪਰਿਵਾਰ ਵਿੱਚ ਰਹਿੰਦੇ ਹੋਏ, ਦੇਖੋ ਤੁਸੀਂ ਵੀ ਕੋਸ਼ਿਸ਼ ਕਰੋ, ਮੈਂ ਵੀ ਕੋਸ਼ਿਸ਼ ਕਰਦਾ। ਤੁਹਾਡੇ ਬੱਚੇ ਨੇ, ਮੇਰੇ ਵੀ ਬੱਚੇ ਨੇ, ਮੇਰੀ ਉਮਰ ਦੇ ਜਿਹੜੇ ਤੁਹਾਡੇ ਵਿੱਚ ਮਾਈ ਭਾਈ ਬੈਠੇ ਨੇ, ਤੁਹਾਡੇ ਵੀ ਪੋਤਰੇ ਦੋਤਰੇ ਨੇ, ਮੇਰੇ ਵੀ ਹੈ। ਕੀ ਖਿਆਲ ਹੈ ਤੁਹਾਡਾ ਵੀ ਮੇਰਾ ਪੋਤਰਾ ਮੇਰੇ ਕੋਲੋਂ ਦਾਦੇ ਵਾਲਾ ਪਿਆਰ ਨਹੀਂ ਚਾਹੁੰਦਾ? ਚਾਹੁੰਦਾ ਹੈ। ਉਹਨੂੰ ਇਹ ਪਿਆਰ ਦੇਣਾ ਮੇਰਾ ਕਰਤੱਵ ਬਣਦਾ ਹੈ। ਲੇਕਿਨ ਫਸ ਕੇ ਨਹੀਂ, ਮੋਹ ਵਿੱਚ ਫਸ ਕੇ ਨਹੀਂ, ਇੱਕ ਰੱਬੀ ਦਾਤ ਸਮਝ ਕੇ। ਜਦੋਂ ਮੇਰਾ ਪੋਤਰਾ ਮੇਰੇ ਗੱਲ ਲੱਗਦਾ, ਮੈਨੂੰ ਦਾਦਾ ਜੀ ਕਹਿ ਕੇ ਮਿਲਦਾ, ਸੱਚ ਹੈ ਵੀ ਮੈਂ ਉਸੇ ਵੇਲੇ ਪਰਮਾਤਮਾ ਦੇ ਸ਼ੁਕਰਾਨੇ ਜਾਣਾ, ਦਾਤਾ ਇਹ ਤੇਰੀ ਦਾਤ ਕਿੱਡੀ ਵੱਡੀ ਹੋ ਗਈ, ਅਤੇ ਅੱਜ ਇਹ ਤੇਰੀ ਦਾਤ ਐਡੀ ਵੱਡੀ ਹੋ ਗਈ, ਅਤੇ ਮੇਰੇ ਨਾਲੋਂ ਵੀ ਚਾਰ ਉਂਗਲ ਮੇਰਾ ਪੋਤਰਾ ਉੱਚਾ ਹੋ ਗਿਆ। ਇਹ ਤੇਰੀ ਦਾਤ ਹੈ, ਇਹ ਪੇ ਦਾਤ ਤੇਰੀ ਦਾਤਾਰ। ਮੈਂ ਪਰਮਾਤਮਾ ਦੀ ਸਿਫਤਾਂ ਵਿੱਚ ਆ ਜਾਂਦਾ। ਜਦੋਂ ਮੇਰਾ ਦੋਤਰਾ ਮੇਰੀ ਗੱਲ ਨੂੰ ਚਿੰਬੜਦਾ ਹੈ, ਮੈਂ ਆਪਣੀ ਜ਼ਿੰਦਗੀ ਦਾ ਤਜ਼ਰਬਾ ਦੱਸਦਾ। ਤੁਸੀਂ ਵੀ ਐਸਾ ਕਰੋ, ਮੈਂ ਕੋਸ਼ਿਸ਼ ਕਰ ਰਿਹਾ, ਕਿਤੇ ਧੋਖਾ ਵੀ ਹੋ ਸਕਦਾ, ਪਰ ਸਾਨੂੰ ਸਾਰਿਆਂ ਨੂੰ ਐਸਾ ਹੀ ਚਾਹੀਦਾ। ਅਤੇ ਉਹ ਹੁਣ ਇੱਥੇ ਬੈਠਿਆਂ ਵੀ ਉਹ ਕਦੇ ਕੋਈ ਢੰਗ ਤਰੀਕੇ ਦੇ ਨਾਲ, ਉਹਨੂੰ ਪਤਾ ਵੀ ਮੇਰਾ ਨਾਨਾ ਇਹਨਾਂ ਗੱਲਾਂ 'ਤੇ, ਗੁਰਮਤ ਦੀਆਂ ਗੱਲਾਂ 'ਤੇ ਖੁਸ਼ ਹੁੰਦਾ, ਉਹਨੂੰ ਢੰਗ ਆ ਗਿਆ। ਉਹ ਨਵੀਂ ਨਵੀਂ ਗੱਲ ਕਰਕੇ ਵਟਸਐਪ 'ਤੇ ਵੀ ਇਹ ਦਰਸ਼ਨ ਸਿੰਘ ਦੇ ਕੋਲ ਭੇਜਤੀ, ਤੁਸੀਂ ਜੀ ਦੇਖ ਲਿਓ ਹੈ, ਫਿਰ ਮੈਨੂੰ ਦੱਸਿਓ ਵੀ ਮੈਂ ਕਿਵੇਂ ਲੱਗਿਆ। ਅਤੇ ਮੈਂ ਬੱਚੇ ਦਾ ਦਿਲ ਤੋੜਦਿਆਂ ਮੈਂ ਉਹਨੂੰ ਸੁਣਾਵਾਂ ਬ੍ਰਹਮ ਦੀਆਂ ਗੱਲਾਂ, ਵੀ ਤੂੰ ਖਬਰ ਹੈ ਕਿਹੜੇ ਜਨਮ 'ਚ ਕਿੱਥੋਂ ਆਇਆ ਅਤੇ ਮੈਂ ਕਿੱਥੋਂ ਆਇਆ, ਐਵੇਂ ਨਾ ਮੈਨੂੰ ਤੰਗ ਕਰਿਆ ਕਰ, ਮੇਰੇ ਪਾਠ 'ਚ ਫਰਕ ਪਾਉਣਾ, ਅਤੇ ਕੀ ਫਿਰ ਮੇਰੀ ਇਹ ਬ੍ਰਹਮ ਗਿਆਨ ਜਿਹੜਾ ਉਹ ਬੱਚੇ ਦਾ ਦਿਲ ਨਹੀਂ ਦਿਖਾਏਗਾ? ਪਰਮਾਤਮਾ ਤਾਂ ਫਿਰ ਸਾਰੇ ਦਿਲਾਂ ਦੇ ਵਿੱਚ ਬੈਠਦਾ। ਮੈਂ ਆਪਣੇ ਦੋਹਤਰੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਾਤ ਸਮਝ ਕੇ, ਔਰ ਜਦੋਂ ਉਹਦੇ ਸ਼ਬਦਾਂ 'ਚ ਮੈਂ ਸੁਣਨਾ, ਉਹਨੂੰ ਸਭ ਤੋਂ ਵੱਧ ਦੇਖੋ ਇਹ ਲਗਾਅ ਹੈ,
ਤੇ ਉਹਨੂੰ ਘਰ ਦੇ ਵਿੱਚ ਜੇ ਉਹ ਕਹਿੰਦਾ ਹਰ ਰੋਜ਼ ਮੈਨੂੰ ਇੱਕ ਸਾਖੀ ਸੁਣਾਓ ਮੈਨੂੰ ਤਾਂ ਨੀਂਦਰ ਪੈਂਦੀ ਹੈ, ਸੌਣ ਤੋਂ ਪਹਿਲਾਂ ਇੱਕ ਸਾਖੀ ਸੁਣਦਾ, ਤੰਗ ਕਰਦਾ ਜੇ ਨਹੀਂ ਕੋਈ ਸੁਣਾਉਂਦੇ। ਕਈ ਵਾਰ ਚਲੋ ਐਸਾ ਵੀ ਹੁੰਦਾ ਨਹੀਂ ਸੁਣਾਈ ਜਾਂਦੀ ਉਸ ਨੂੰ, ਖਾਸ ਕਰਕੇ ਉਹਦੀ ਦਾਦੀ ਸੁਣਾਉਂਦੀ ਆ ਇੱਧਰ ਆ ਗਈ ਤਾਂ ਉਹ ਵਿਚਾਰਾ ਬੰਝ ਰਹੇ। ਉਹਨੂੰ ਜੇ ਕੋਈ ਗੁਰੂ ਨਾਨਕ ਦੀ ਸਾਖੀ ਸੁਣਾਵੇ ਕਹਿੰਦਾ ਨਹੀਂ ਮੈਂ ਇਹ ਨਹੀਂ ਸੁਣਨੀ, ਕਿਹਦੀ ਸੁਣਨੀ ਹੈ, ਸ਼ਬਦ ਵੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸੁਣਾਓ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣਾ, ਅਸੀਂ ਗੁਰੂ ਗੋਬਿੰਦ ਸਿੰਘ ਕਹਿ ਦਿੰਦੇ ਹਾਂ, ਤਾਂ ਫਿਰ ਉਹ ਉਹਦੇ ਵਿੱਚੋਂ ਰੱਬੀ ਝਲਕਾਂ ਅਸੀਂ ਦੇਖਣੀਆਂ ਵੀ ਠੀਕ ਹੈ। ਇਹ ਨਹੀਂ ਦੋਤਰੇ ਕਰਕੇ ਨਹੀਂ ਵੀ ਇੱਕ ਗੁਰੂ ਕੀ ਦਾਤ ਕੈਸਾ ਰੰਗ ਲਿਆ ਰਹੀ ਹੈ, ਬੱਚਾ ਹੋ ਕੇ ਗੁਰਮਤਿ ਪੱਕਾ ਰਹੇਗਾ। ਅਤੇ ਇਸ ਤਰੀਕੇ ਦੇ ਨਾਲ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋਏ ਮੋਹ ਤੋਂ ਬਚ ਵੀ ਸਕਾਂਗੇ, ਪਰਿਵਾਰ ਦਾ ਧੰਦਾ ਵੀ ਸਰ ਸਕੇਗਾ। ਜਿਨ੍ਹਾਂ ਨੂੰ ਪਤਾ ਨਹੀਂ ਅਗਿਆਨ ਵਿੱਚ ਹਨ ਉਹਨਾਂ ਦਾ ਦਿਲ ਢਾਉਣ ਦੀ ਸਾਡੇ ਕੋਲ ਕੋਈ ਵੀ ਅਧਿਕਾਰ ਨਹੀਂ ਹੈ, ਰੱਜ ਕੇ ਪਿਆਰ ਦਿਓ ਉਹਨਾਂ ਨੂੰ, ਲੇਕਿਨ ਫਸੋ ਨਾ। ਇੱਕ ਗੱਲ ਯਾਦ ਰੱਖੋ ਕਿ ਜਿਵੇਂ ਬਿਰਸ਼ ਦੇ ਉੱਤੇ ਪੰਛੀ ਕੋਈ ਕਿਤੋਂ ਉੱਡ ਕੇ ਆਇਆ, ਆਲਣਾ ਬਣਾ ਲਿਆ, ਕੋਈ ਕਿਤੋਂ ਆਇਆ ਸੀ ਆਲਣਾ ਬਣਾ ਲਿਆ, ਅਤੇ ਜਦੋਂ ਉੱਡਦੇ ਨੇ ਅਤੇ ਦਿਨ ਚੜ੍ਹਨ ਦੀ ਦੇਰ ਹੈ, ਕੋਈ ਪੰਛੀ ਪੂਰਬ ਕੋਈ ਪੱਛਮ ਕੋਈ ਉੱਤਰ ਕੋਈ ਦੱਖਣ, ਕੋਈ ਇੱਕ ਦੂਜੇ ਨੂੰ ਪੁੱਛ ਕੇ ਨਹੀਂ ਜਾਂਦਾ ਮੈਂ ਕਿੱਧਰ ਨੂੰ ਚੱਲਿਆ ਚੋਗਾ ਚੁਗਣ ਵਾਸਤੇ। ਇਸੇ ਤਰ੍ਹਾਂ ਪ੍ਰਲਭ ਦਾ ਚੋਗਾ ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲੇ ਮਿੱਠੇ, ਅਸਤ ਅਦਹੁਤ ਪਿਆ ਉੱਠ ਚੱਲ ਹੈ ਜਿਉਂ ਜਿਉਂ ਅਹੁਦ ਬਿਹਾਣੀਆਂ। ਅਤੇ ਅਸੀਂ ਸੋਚੀਏ ਅੱਜ ਜਿਹੜਾ ਪਰਿਵਾਰ ਮੈਨੂੰ ਮਿਲਿਆ ਤੁਹਾਨੂੰ ਮਿਲਿਆ, ਆਹ ਜਿਹੜਾ ਸਰੀਰ ਮੈਨੂੰ ਮਿਲਿਆ ਤੁਹਾਨੂੰ ਮਿਲਿਆ, ਇਸ ਨੂੰ ਥੋੜ੍ਹੀਆਂ ਜਿਹੀਆਂ ਅੰਦਰ ਦੀਆਂ ਅੱਖਾਂ ਖੋਲ੍ਹ ਕੇ ਤਾਂ ਦੇਖੋ ਕੀ ਹੈ। ਇਹ ਸਰੀਰ ਦੇ ਵਿੱਚ ਆਉਣ ਤੋਂ ਪਹਿਲਾਂ ਅਸੀਂ ਸੀ ਲੇਕਿਨ ਸਰੀਰ ਨਹੀਂ ਸੀ, ਇਹ ਸਰੀਰ ਤੋਂ ਬਾਅਦ ਅਸੀਂ ਹੋਵਾਂਗੇ, ਸਰੀਰ ਨਹੀਂ ਹੋਏਗਾ। ਅਤੇ ਫਿਰ ਕੀ ਹੋਏਗਾ ਜਦੋਂ ਸਰੀਰ ਨਹੀਂ ਹੈ? ਅਸਲ ਦੇ ਵਿੱਚ ਤਾਂ ਜਦੋਂ ਸਰੀਰ ਭਸਮ ਹੁੰਦਾ ਹੈ ਤੇਰੇ ਸਾਰੇ ਰਿਸ਼ਤੇ ਹੀ ਭਸਮ ਹੋ ਜਾਂਦੇ ਨੇ ਉਸ ਵੇਲੇ ਤੇਰੇ ਲਈ। ਤੈਨੂੰ ਯਾਦ ਕਰਨ ਵਾਲੇ ਕਹਿਣ ਮੇਰਾ ਪਿਓ ਮਰ ਗਿਆ, ਮੇਰਾ ਦਾਦਾ ਮਰ ਗਿਆ, ਮੇਰਾ ਭਰਾ ਮਰ ਗਿਆ, ਮੇਰਾ ਪਤੀ ਮਰ ਗਿਆ, ਮੇਰੀ ਪਤਨੀ ਮਰ ਗਈ, ਲੇਕਿਨ ਤੇਰੀ ਸਵਾਹ ਦੇ ਨਾਲ ਤੇਰੇ ਵੱਲੋਂ ਤਾਂ ਸਵਾਹ ਹੋ ਗਈ ਸਾਰੇ ਰਿਸ਼ਤਿਆਂ ਦੀ, ਤੇਰੇ ਤਾਂ ਕੋਈ ਕੰਮ ਨਹੀਂ ਆਉਣ ਵਾਲਾ ਅਤੇ ਨਾ ਉਹਨਾਂ ਦੇ ਤੇਰੀ ਸਵਾਹ ਕੰਮ ਆਉਣ ਵਾਲੀ ਹੈ। ਫਿਰ ਕੈਸੀ ਬਚਿੱਤਰ ਲੀਲਾ ਹੈ, ਕੈਸੀ ਹੈਰਾਨੀ ਦੀ ਬਾਤ ਹੈ। ਇਹ ਮੇਰੀ ਤੁਹਾਡੀ ਸਭਨਾਂ ਦੀ ਕਥਾ ਹੈ, ਕਿਹੜੀ ਕਥਾ ਕਰਾਉਣੀ ਆ ਤੁਸੀਂ, ਹੋਰ ਕੀ ਸੁਣਨਾ ਚਾਹੁੰਦੇ ਹੋ? ਕੰਨਾਂ ਦਾ ਰਸ, ਜਿਵੇਂ ਮੋਰ ਆਪਣੇ ਪੈਰਾਂ ਨੂੰ ਦੇਖ ਕੇ ਝੂਰਦਾ ਹੈ, ਕਦੇ ਕਦੇ ਆਪਣੀ ਮੌਤ ਤੋਂ ਬਾਅਦ ਵਾਲੇ ਜੀਵਨ ਨੂੰ ਸੋਚ ਕੇ ਝੂਰੋ, ਬਣੇਗਾ ਕੀ ਇਹ ਮਕਾਨ, ਇਹ ਸਹੂਲਤਾਂ, ਇਹ ਗੱਡੀ ਮੋਟਰਾਂ, ਇਹ ਪਰਿਵਾਰ ਤੋਂ ਕੁਛ ਵੀ ਨਹੀਂ ਹੋਏਗਾ। ਇਹ ਸਰੀਰ, ਇਹ ਸਰੀਰ ਦੇ ਅੰਗ ਪੈਰ ਕੁਛ ਨਹੀਂ ਹੋਣਗੇ, ਜਿਹੜੇ ਚਲੇ ਗਏ ਉਹ ਨਾਲ ਨਹੀਂ ਲੈ ਕੇ ਗਏ ਅਤੇ ਤੂੰ ਲੈ ਕੇ ਨਹੀਂ ਜਾਏਗਾ ਨਾਲ, ਨਾ ਕੋਈ ਲੈ ਆਇਓ, ਇਹ ਤਾਂ ਨਾ ਕੋਈ ਲੈ ਜਾਤ, ਕੋਈ ਲੈ ਕੇ ਨਹੀਂ ਆਇਆ, ਕੋਈ ਲੈ ਕੇ ਜਾਏਗਾ ਨਹੀਂ। ਪ੍ਰਲਭ ਦੇ ਅਨੁਸਾਰ ਜੋ ਮਿਲਦਾ ਉਹਦਾ ਸ਼ੁਕਰਾਨਾ ਕਰਕੇ ਲਈ ਚੱਲੋ, ਉਹਦੀ ਦਾਤ ਸਮਝ ਕੇ ਲਈ ਚੱਲੋ, ਲੇਕਿਨ ਫਸਣਾ ਨਹੀਂ। ਅਤੇ ਪ੍ਰੇਮ ਕਿਸ ਦੇ ਨਾਲ ਕਰਨਾ ਹੈ? ਮੈਂ ਤੋਂ ਪਰੇ ਹੋ ਕੇ ਗੁਰੂ ਨਾਨਕ ਦੇ ਚਰਨਾਂ ਨਾਲ। ਜਬ ਹਮ ਹੋਤੇ ਜਦੋਂ ਹੰਗਤਾ ਸੀ, ਤਬ ਤੂੰ ਨਾਹੀਂ, ਅਬ ਤੂੰ ਹੀ ਮੈਂ ਨਾਹੀਂ। ਇੱਕੋ ਹੀ ਚੀਜ਼ ਰਹੇਗੀ, ਹਉਮੈ ਮੈਂ ਜਾਂ ਪਰਮੇਸ਼ੁਰ। ਪਰਮੇਸ਼ੁਰ ਦਾ ਇੱਕ ਸੰਦੇਸ਼ ਹੈ ਗੁਰਬਾਣੀ ਰਾਹੀਂ, ਵੇਦਾਂ ਸ਼ਾਸਤਰਾਂ ਰਾਹੀਂ, ਕਹਿੰਦੇ ਮੈਨੂੰ ਮਿਲਣ ਦੀ ਇੱਛਾ ਕਿੰਨੇ ਲੋਕ ਕਰ ਰਹੇ ਨੂੰ, ਲੋਕਾਂ ਦੇ ਵਿੱਚ ਉਹਨਾਂ ਦੀ ਗਿਣਤੀ ਨਹੀਂ। ਚਲੋ ਪਰਮਾਤਮਾ ਨੂੰ ਤਾਂ ਪਤਾ ਹੈ, ਤਰਸਦੇ ਪਰਮਾਤਮਾ ਮਿਲੇ। ਕਹਿੰਦੇ ਮੇਰਾ ਇੱਕ ਸੁਨੇਹਾ ਸੰਸਾਰ ਨੂੰ ਪਹੁੰਚਾ ਦਿਓ, ਇਹ ਗੁਰੂ ਨਾਨਕ ਨੂੰ ਕਹਿ ਦਿੱਤਾ, ਗੁਰੂ ਨਾਨਕ ਰੂਪ ਹੋ ਕਰਕੇ ਸੁਨੇਹਾ ਦਿੱਤਾ ਕਿ ਮੈਨੂੰ ਸਾਰੀਆਂ ਚੀਜ਼ਾਂ ਮਾਫਕ ਨੇ, ਪਰ ਮੈਨੂੰ ਹਉਮੈ ਹੰਕਾਰ ਮੈਨੂੰ ਮਾਫਕ ਨਹੀਂ। ਦੇਖੋ ਕਿਸੇ ਨੂੰ ਕੋਈ ਚੀਜ਼ ਮਾਫਕ ਨਹੀਂ। ਉਹ ਬੜਾ ਸਾਵਧਾਨ ਹੋ ਕੇ ਕਹਿੰਦਾ ਮੇਰੇ ਖਾਣ ਚਾਹ ਚੀਜ਼ ਨਾ ਪਾ ਦੇ, ਮੈਨੂੰ ਮਾਫਕ ਨਹੀਂ ਹੈ।
ਮਿਸਾਲ ਦੇ ਤੌਰ 'ਤੇ ਮੈਨੂੰ ਪਿਆਜ਼ ਮਾਫ਼ ਨਹੀਂ ਹੈ, ਕੋਈ ਗਲਤੀ ਨਾਲ ਪਿਆਜ਼ ਮੈਨੂੰ ਦੇ ਦੇਵੇ, ਮੇਰੇ ਦੋ ਦੋ ਦਿਨ ਅੰਦਰ ਤੋਂ ਸਮੈਲ ਐਂ ਜਾਂਦੀ ਹੈ ਵੀ ਇਹ ਬਹੁਤ ਗਲਤ ਚੀਜ਼ ਖਾਧੀ ਗਈ ਮੇਰੇ ਕੋਲ, ਅਤੇ ਜਿਹਨੂੰ ਮਾਫ਼ ਹੈ ਉਹ ਕੱਚਾ ਵੀ ਮੈੜ ਮੈੜ ਖਾਈ ਜਾਂਦਾ, ਇਹ ਤਾਂ ਮਾਫ਼ ਦੀ ਗੱਲ ਹੈ। ਅਤੇ ਪਰਮਾਤਮਾ ਨੂੰ ਮਨੁੱਖ ਦੀ ਹਉਮੇ ਨਹੀਂ ਪਚਦੀ, ਇਹ ਉਹਨੂੰ ਮਾਫ਼ ਨਹੀਂ ਰੱਬ ਨੂੰ। ਜਿਵੇਂ ਸਾਨੂੰ ਕਈ ਚੀਜ਼ਾਂ ਤੋਂ ਐਲਰਜੀ ਹੈ ਅਤੇ ਰੱਬ ਨੂੰ ਹਉਮੇ ਤੋਂ ਐਲਰਜੀ ਹੈ, ਅਤੇ ਪਰਮਾਤਮਾ ਕਹਿੰਦਾ ਹੈ ਮੇਰੇ ਮਿਲਣ ਦੀ ਬਾਤ ਤਾਂ ਬਹੁਤ ਦੂਰ ਹੈ, ਜਿਹੜਾ ਹਉਮੇ ਦੇ ਵਿੱਚ ਹੈ ਉਹਨੂੰ ਤਾਂ ਮੇਰਾ ਨਾਮ ਵੀ ਨਹੀਂ ਮਿਲੇਗਾ। ਇਹ ਗੁਰੂ ਗ੍ਰੰਥ ਸਾਹਿਬ ਕਹਿੰਦੇ, ਮੇਰਾ ਨਾਮ ਵੀ ਨਹੀਂ ਮਿਲੇਗਾ ਉਸਨੂੰ, ਕਿਉਂਕਿ ਹਉਮੇ ਦੇ ਨਾਲ ਜਿੰਨਾ ਮੇਰਾ ਵਿਰੋਧ ਹੈ ਉਨਾ ਮੇਰੇ ਨਾਮ ਦਾ ਵੀ ਵਿਰੋਧ ਹੈ ਹਉਮੇ ਦੇ ਨਾਲ। ਪੰਗਤੀ ਹੈ, ਹਉਮੇ ਨਾਵੇ ਨਾਲ ਵਿਰੋਧ ਹੈ ਵਿਰੋਧ, ਅਤੇ ਜਿਹੜਾ ਜਿਹੜੇ ਮਾਫਕ ਨਹੀਂ ਹੈ, ਅਨੁਸਾਰ ਨਹੀਂ ਹੈ, ਇਸ ਕਰਕੇ ਵਿਰੋਧੀ ਨੂੰ ਕੌਣ ਬੈਠਣ ਦਿੰਦਾ ਕੋਲ, ਕੌਣ ਆਦਰ ਦੇਗਾ ਵਿਰੋਧੀ ਨੂੰ, ਕਹਿੰਦਾ ਨਿਕਲ ਜਾ ਮੇਰੇ ਘਰ ਤੋਂ, ਮੇਰੀ ਬਣਦੀ ਨਹੀਂ ਤੇਰੇ ਨਾਲ। ਅਤੇ ਪਰਮਾਤਮਾ ਆਪਣੇ ਨਾਮ ਨੂੰ ਕਹਿੰਦਾ ਤੂੰ ਪ੍ਰੇਮ ਵਾਲੇ ਹਿਰਦੇ 'ਚ ਜਾ ਸਕਦਾ, ਅਤੇ ਹੰਕਾਰੀ ਦੇ ਹਿਰਦੇ ਵਿੱਚ ਪਰਮਾਤਮਾ ਆਪਣੇ ਨਾਮ ਨੂੰ ਸੰਕੋਚ ਲੈਂਦਾ, ਭਾਵੇਂ ਨਾਮ ਨੂੰ ਲੱਭਦਾ ਫਿਰੇ, ਰੱਟੇ ਲਾਉਂਦਾ ਫਿਰੇ, ਕਹਿੰਦਾ ਨਹੀਂ ਨਹੀਂ ਅਜੇ ਬਾਤ ਨਹੀਂ, ਤੂੰ ਹਉਮੇ ਨੂੰ ਰੱਖ ਦੇ। ਹਉਮੇ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਠਾਏ। ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਰੱਬਾ ਸਾਨੂੰ ਹਉਮੇ ਤੋਂ ਬਿਨਾਂ ਵੀ ਨਹੀਂ ਛੱਡਦਾ, ਅਤੇ ਤੇਰਾ ਵੀ ਅਸੀਂ ਨਾਮ ਜਪਣਾ ਚਾਹੁੰਦੇ ਹਾਂ। ਅਤੇ ਜਿਵੇਂ ਬਹੁਤ ਸਾਰੇ ਉੱਥੇ ਪੰਜਾਬ ਦੇ, ਚਲੋ ਇੱਥੇ ਤਾਂ ਤੁਹਾਡੀ ਕੋਈ ਮਠੀ ਨਹੀਂ ਹੈ, ਕੋਈ ਸਮਾਧ ਨਹੀਂ ਹੈ, ਕੋਈ ਇੱਥੇ ਪੀਰਖਾਨਾ ਨਹੀਂ ਹੈ, ਜੇ ਹੋਵੇ ਤਾਂ ਮੈਨੂੰ ਤਾਂ ਪਤਾ ਨਹੀਂ, ਮੈਨੂੰ ਲੱਗਦਾ ਵੀ ਇੱਥੇ ਨਹੀਂ ਹੋਣਾ ਇਹ। ਅਤੇ ਉੱਥੇ ਤਾਂ ਕਈ ਪੀਰਾਂ ਦੀਆਂ ਸੜਕਾਂ ਰੋਕੀਆਂ ਪਈਆਂ ਨੇ ਬਾਈ, ਸੜਕ ਇੱਧਰ ਨੂੰ ਕਰਕੇ ਲੰਘਾ ਲਓ, ਕਿ ਪੀਰ ਦੇ ਮੰਨਣ ਵਾਲੇ ਕਹਿੰਦੇ ਨੇ ਅਸੀਂ ਤਾਂ ਮਰ ਜਾਵਾਂਗੇ, ਇਹ ਨਹੀਂ ਇੱਥੇ ਆਉਣ ਦੇਣਾ। ਔਰ ਕੁਛ ਪੀਰਖਾਨੇ ਮੇਰੇ ਦੇਖਦਿਆਂ ਦੇਖਦਿਆਂ ਬਣੇ, ਜਿੱਥੇ ਕੁਛ ਵੀ ਨਹੀਂ ਸੀ, ਇੱਟਾਂ ਦੀ ਪੂਜਾ ਹੈ। ਅਤੇ ਇਹ ਕੀ ਹੋ ਰਿਹਾ ਹੈ? ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨਾ, ਇਹ ਦੋ ਚੀਜ਼ਾਂ ਕਿਵੇਂ ਇਕੱਠੀਆਂ ਕਰੇਗਾ ਤੂੰ? ਤੂੰ ਕੈਸਾ ਨਾਦਾਨ ਹੈ, ਤੂੰ ਕੈਸਾ ਬੇਸਮਝ ਹੈ, ਤੂੰ ਕਹਿੰਦਾ ਅੰਧੇਰਾ ਅਤੇ ਚਾਨਣ ਦੋਨੇ ਇਕੱਠੇ ਕਰਦੇ ਹਾਂ, ਤੂੰ ਕਹਿੰਦਾ ਜੰਮਣ ਅਤੇ ਮਰਨ ਦੋਨੇ ਇਕੱਠੇ ਕਰਦੇ ਹਾਂ, ਤੂੰ ਕਹਿੰਦਾ ਸੁੱਖ ਅਤੇ ਦੁੱਖ ਦੋਨੇ ਇਕੱਠੇ ਕਰਦੇ ਹਾਂ? ਨਹੀਂ, ਇੱਕ ਚੀਜ਼ ਰਹਿ ਗਈ, ਤੂੰ ਅੰਧੇਰੇ ਨੂੰ ਪਸੰਦ ਕਰ ਲੈ, ਮਾਰ ਟੱਕਰਾਂ ਅੰਧੇਰੇ 'ਚ ਹੁਣ ਤੱਕ ਵੀ ਮਾਰਦਾ ਹੀ ਰਿਹਾ, ਤੂੰ ਚਾਨਣੇ ਨੂੰ ਪਸੰਦ ਕਰ ਲੈ, ਕੋਈ ਠੋਕਰ ਨਹੀਂ ਲੱਗੇ। ਅੰਧਕਾਰ ਵਿੱਚ ਤੁਰਨਾ ਪਵੇ ਵੱਡੀ ਮੁਸੀਬਤ ਹੈ, ਅੰਧਕਾਰ ਸੁੱਖ ਕਵੇ ਨਾ ਸੋਈ ਹੈ, ਰਾਜਾ ਰੰਗ ਦੋ ਮਿਲ ਰੋਈ ਹੈ। ਅੰਧਿਆਰੇ ਦੇ ਵਿੱਚ ਠੋਕਰ ਵੱਜਦੀ ਹੈ, ਅੰਧਿਆਰੇ ਦੇ ਵਿੱਚ ਮਾਰਗ ਤੋਂ ਕੁਮਾਰਗ 'ਤੇ ਚਲੇ ਜਾਈਦਾ ਹੈ, ਪਤਾ ਨਹੀਂ ਚੱਲਦਾ ਮੈਂ ਕਿੱਧਰ ਨੂੰ ਜਾਣਾ, ਕਿਉਂਕਿ ਅੰਧੇਰਾ ਹੈ। ਅੰਧੇਰੇ ਦੇ ਵਿੱਚ ਸੁੱਖ ਨਹੀਂ। ਆਪਣੇ ਘਰ ਵਿੱਚ ਆਪਣੇ ਹੱਥੀਂ ਰੱਖੀਆਂ ਹੋਈਆਂ ਵਸਤੂਆਂ, ਆਪਣਾ ਮਕਾਨ ਹੈ ਅਤੇ ਆਪਣੀ ਅਲਮਾਰੀ ਹੈ, ਆਪਣਾ ਸੰਦੂਕ ਹੈ, ਆਪਣੇ ਲੋਕਰ, ਆਪਣੇ ਹੱਥੀਂ ਰੱਖਿਆ ਸਮਾਨ, ਕੀਮਤੀ ਜੀਵਰ ਰੱਖੇ ਜਾਂ ਨਕਦੀ ਰੱਖੀ ਹੈ, ਅਤੇ ਅੰਧੇਰੇ ਦੇ ਕਾਰਨ ਲੱਭਣਾ ਤਾਂ ਇੱਕ ਪਾਸੇ ਰਿਹਾ, ਮੂੰਹ ਮੱਥਾ ਫੁੱਟਦਾ ਫਿਰਦਾ, ਕਦੇ ਇਧਰਲੀ ਕੰਧ ਵਿੱਚ ਵਜਿਆ, ਕਦੇ ਇੱਧਰ ਵਜਿਆ, ਕਸੂਰ ਕੀ ਹੈ? ਅੰਧੇਰੇ ਦਾ ਹੈ। ਅਸੀਂ ਪਰਮਾਤਮਾ ਨੂੰ ਲੱਭਣਾ ਚਾਹੁੰਦੇ ਹਾਂ ਪਰ ਅੰਧੇਰੇ ਨੂੰ ਛੱਡਣਾ ਨਹੀਂ ਚਾਹੁੰਦੇ, ਉਹ ਚਾਨਣਾ, ਤੂੰ ਅੰਧੇਰੇ ਨਾਲ ਪ੍ਰੇਮ ਪਾਈ ਬੈਠਾ। ਅਸੀਂ ਅੰਦਰੋਂ ਤਿਆਗਣਾ ਨਹੀਂ ਚਾਹੁੰਦੇ, ਨਾ ਮਾਇਆ ਨੂੰ, ਨਾ ਮਾਇਆ ਦੇ ਪਦਾਰਥਾਂ ਨੂੰ। ਅਸੀਂ ਤਾਂ ਮਾਇਆ ਦੀ ਪਰਿਭਾਸ਼ਾ ਵੀ ਨਹੀਂ ਸਮਝੀ, ਅਸੀਂ ਤਾਂ ਕੇਵਲ ਇਹ ਕਰੰਸੀ ਨੂੰ ਮਾਇਆ ਸਮਝ ਲਿਆ, ਸ਼ਾਇਦ ਇਹੀ ਮਾਇਆ ਹੁੰਦੀ ਹੈ। ਭੁੱਲ ਜਾਓ, ਇਹ ਮਾਇਆ ਦਾ ਇੱਕ ਹਿੱਸਾ ਤਾਂ ਹੈ, ਉਹ ਵੀ ਬਹੁਤ ਅਸਤੂਲ, ਇਦੋਂ ਪਰੇ ਦੋ ਕਿਸਮ ਦੀ ਮਾਇਆ ਖਤਰਨਾਕ ਹੈ, ਉਹ ਪ੍ਰਕਰਨ ਅਨੁਸਾਰ ਚਲੋ ਗੱਲ ਹੁੰਦੀ ਹੈ। ਤੋ ਇਸ ਕਰਕੇ ਹਉਮੇ ਨਾਵੇ ਨਾਲ ਵਿਰੋਧ ਹੈ, ਦੋਈ ਨਸਾ ਹੇਠਾ। ਜਿੰਨਾ ਕੁ ਮੈਂ ਸ਼੍ਰੀ ਦਸਮ ਗ੍ਰੰਥ, ਇਤਿਹਾਸ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਭਾਈ ਗੁਰਦਾਸ,
ਜੋ ਜਿੰਨਾ ਕੁ ਵੀ ਜਾਂ ਫਿਰ ਹੋਰ ਵਿਧਾਨ ਦੇ ਗ੍ਰੰਥ ਜੋ ਪੜ੍ਹਿਆ। ਅਤੇ ਮੇਰੇ ਧਿਆਨ ਦੇ ਵਿੱਚ ਕਿਤੇ ਇਹ ਗੱਲ ਨਹੀਂ ਆਈ ਕਿ ਹੰਕਾਰੀ ਨੂੰ ਬਖਸ਼ ਦਿੱਤਾ ਹੋਵੇ। ਜੇ ਕਿਤੇ ਹੋਵੇ ਤਾਂ ਮੇਰੇ ਗਿਆਨ ਵਿੱਚ ਵਾਧਾ ਕਰਾ ਸਕਦਾ ਕੋਈ ਵੀ ਗੁਰਮੁਖ। ਮੈਂ ਇਹ ਪੜ੍ਹਿਆ ਕਿ ਕਾਮੀ ਨੂੰ ਪਰਮਾਤਮਾ ਨੇ ਬਖਸ਼ ਦਿੱਤਾ ਹੈ। ਕਾਮਾਰਥੀ ਸਵਾਰਥੀ ਵਾ ਕੀ ਪੈਜ ਸਵਾਰੀ। ਕਾਮੀ ਬੰਦਾ ਹੈ, ਬੰਦਗੀ ਨਹੀਂ ਕਰਦਾ, ਲਿਬਾਸ ਪਾਇਆ, ਭੇਖ ਬਣਾਇਆ, ਨਿਰਪਕੰਨਿਆ ਕੇ ਕਾਰਨ ਇੱਕ ਰਾਜੇ ਦੀ ਧੀ ਦੇ ਨਾਲ ਵਿਭਚਾਰ ਕਰਦਾ ਅਤੇ ਉਸ ਕੰਨਿਆ ਨੂੰ ਉਹਨੇ ਵਿਸ਼ਨੂੰ ਕਹਿ ਕੇ ਆਪਣੇ ਮਗਰ ਲਾ ਲਿਆ। ਉਹ ਭਗਤੀ ਭਾਵ ਵਾਲੀ ਕੰਨਿਆ ਉਹਦੇ ਜਾਲ ਵਿੱਚ ਫਸ ਜਾਂਦੀ ਹੈ। ਅਤੇ ਚਰਿੱਤਰਾਂ ਦੇ ਵਿੱਚ ਹੋਰ ਕੀ ਹੈ, ਇਹੋ ਜਿਹੀਆਂ ਸਿੱਖਾਂ ਨੇ ਚਰਿੱਤਰਾਂ ਦੇ ਵਿੱਚ ਵੀ, ਪਰ ਇਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੈ ਬਾਤ। ਅਤੇ ਉਸ ਵੇਲੇ ਫਿਰ ਜਦੋਂ ਮੁਸੀਬਤ ਆਉਣ ਪੈਂਦੀ ਹੈ ਤਾਂ ਫਿਰ ਇੱਕ ਅਰਦਾਸ ਕਰਦਾ, ਕਹਿੰਦਾ ਹੇ ਭਗਵਾਨ ਜੀ, ਮੈਨੂੰ ਤਾਂ ਜਾਣਦੇ ਹੋ ਮੈਂ ਕੌਣ ਹੈ, ਮੈਂ ਕਾਮੀ ਹਾਂ, ਮੈਂ ਦੁਰਾਚਾਰੀ ਹਾਂ, ਮੈਂ ਪਾਪੀ ਹਾਂ, ਦੁਨੀਆ ਭਰ ਦੇ ਅਪਰਾਧੀ, ਮੈਂ ਸਭ ਕੁਛ ਹਾਂ। ਅਤੇ ਪਰ ਇੱਕ ਗੱਲ ਤਾਂ ਜ਼ਰੂਰ ਹੈ, ਭਾਈ ਗੁਰਦਾਸ ਜੀ ਕਹਿੰਦੇ, ਹੋਂ ਅਪਰਾਧੀ ਗੁਨਹਿਗਾਰ ਹੋਂ ਬੇਮੁੱਖ ਬੰਦਾ, ਚੋਰ ਯਾਰ ਮੈਂ ਚੋਰ ਵੀ ਹਾਂ ਯਾਰ ਵੀ ਹਾਂ, ਪਰ ਕਰ ਜੋ ਹੁੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਜਗਾਉਂਦਾ, ਮੈਂ ਸਭ ਕੁਛ ਹਾਂ। ਪਰ ਪਰਮਾਤਮਾ ਭਲਾ ਕੋਈ ਮੇਲ ਹੈ ਮੇਰਾ ਅਤੇ ਤੇਰਾ? ਮੈਂ ਇੱਕ ਪਾਪੀ ਹਾਂ, ਤੂੰ ਬੜਾ ਪਵਿੱਤਰ ਹੈ, ਪਰ ਮੈਂ ਇੱਕ ਗੱਲ ਦੀ ਦਰਖਾਸਤ ਕਰਦਾ, ਅਤੇ ਅੱਜ ਤੱਕ ਪੁੰਨੀਆਂ ਨੂੰ ਉਤਾਰਦਾ ਰਿਹਾ, ਅੱਜ ਤੱਕ ਨਾਮ ਜਪਣ ਵਾਲਿਆਂ ਨੂੰ ਉਤਾਰਦਾ ਰਿਹਾ, ਅੱਜ ਮੈਂ ਤੇਰੇ ਦਰ 'ਤੇ ਇੱਕ ਪਾਪੀ ਖੜਾ, ਪਤਤ ਉਦਾਹਰਣ ਸਤਿਗੁਰ ਮੇਰਾ ਮੋਹੇ ਤਿਸਕਾ ਪ੍ਰਭਾਸਾ, ਮੈਨੂੰ ਤੇਰੇ 'ਤੇ ਭਰੋਸ ਹੈ, ਤਾਂ ਮੇਰੀ ਸਹਾਇਤਾ ਲਈ ਆ ਜਾ। ਹੁਣ ਤੂੰ ਇਹ ਨਾ ਦੇਖ ਵੀ ਮੈਂ ਕਰਤੂਤ ਕੀ ਕੀਤੀ ਹੈ, ਤੂੰ ਇਹ ਦੇਖ ਮੈਂ ਤੇਰਾ ਬਾਣਾ ਪਾਇਆ ਹੈ, ਮੈਂ ਤੇਰਾ ਲਿਬਾਸ ਪਾਇਆ। ਲੋਕ ਕਹਿੰਦੇ ਨੇ ਭੇਖੀ, ਉਹ ਬਈ ਇਹਦੀਆਂ ਤਾਂ ਸਾਖੀਆਂ ਨਾ ਭੇਖੀਆਂ ਦੀ ਤਾਂ ਲਾਜ ਰੱਖ ਲਈ ਹੈ, ਜਿਹਨਾਂ ਤੋਂ ਕਹਿੰਦੇ ਚੋਲੇ ਪਾਈ ਫਿਰਦੇ ਆ, ਇਹ ਭੇਖੀ ਨੇ, ਇਹ ਸਾਧੜੇ ਨੇ, ਇਹਨਾਂ ਨੇ ਆਹ ਕੁਛ ਕੀਤਾ, ਇਹਨਾਂ ਨੇ ਆਹ ਕੁਛ ਕੀਤਾ, ਛੱਡਿਆ ਕੋਈ ਨਹੀਂ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਨਾਂ ਲੈ ਲੈ ਕੇ ਨਿੰਦਿਆ ਕੀਤੀ ਗਈ। ਸੰਤ ਬਾਬਾ ਈਸ਼ਵਰ ਸਿੰਘ ਰਾੜੇ ਵਾਲੇ, ਨਾਂ ਲੈ ਕੇ ਨਿੰਦਿਆ ਕੀਤੀ ਗਈ। ਹਰ ਖੂਬ ਵਾਲੀਏ ਮਹਾਂਪੁਰਸ਼, ਛੱਡਿਆ ਕੋਈ ਨਹੀਂ। ਗੁਰੂ ਨਾਨਕ ਦਾ ਪੁੱਤਰ ਨਹੀਂ ਛੱਡਿਆ ਸ੍ਰੀ ਚੰਦ, ਉਹ ਸ਼ਬਦਾਂ 'ਚ ਭੰਡੀ ਕੀਤੀ ਗਈ ਪ੍ਰਸਾਦ ਸਿੰਘ ਜੀ। ਅਤੇ ਜਿਸ ਵੇਲੇ ਪਰਮਾਤਮਾ ਦੇ ਦਰ 'ਤੇ ਉਹਨੇ ਪੁਕਾਰ ਕੀਤੀ, ਆਕਾਸ਼ਬਾਣੀ ਹੋਈ, ਤੂੰ ਜੋ ਕੁਛ ਵੀ ਮਰਜ਼ੀ ਹੈ, ਮੈਂ ਆਪਣੇ ਭੇਖ ਦੀ ਇਲਾਜ ਰੱਖੂੰਗਾ, ਕਿਉਂਕਿ ਤੂੰ ਮੇਰਾ ਲਿਬਾਸ ਮੈਨਿਆ, ਨਿਰਪਕੰਨਿਆ ਕੇ ਕਾਰਨ ਇੱਕ ਭਇਆ ਭੇਖ ਤਾਰੀ, ਕਾਮਾਰਥੀ ਸਵਾਰਥੀ ਵਾ ਕੀ ਪੈਜ ਸਵਾਰੀ। ਗੁਰੂ ਗ੍ਰੰਥ ਸਾਹਿਬ ਹੱਦ ਹੋ ਗਈ ਪਰਮਾਤਮਾ, ਕਿਉਂ? ਉਹ ਕਹਿੰਦਾ ਵੀ ਮੈਂ ਤੋਂ ਪਰੇ ਹੋ ਕੇ ਪੁਕਾਰਿਆ ਫਿਰ ਉਹ, ਵੀ ਮੈਂ ਕੁਛ ਵੀ ਨਹੀਂ, ਇਹ ਤਾਂ ਸਭ ਕੁਛ ਪਖੰਡ ਸੀ ਮੇਰਾ, ਹੁਣ ਤੂੰ ਹੈ ਸਭ ਕੁਛ, ਤੂੰ ਰੱਖਿਆ ਕਰ ਸਕਦਾ, ਜਦੋਂ ਤੂੰ ਦੀ ਸ਼ਰਨ ਵਿੱਚ ਆਇਆ ਤੇ ਰੱਬ ਪਹੁੰਚ ਗਿਆ ਉੱਥੇ। ਕਾਮੀ ਦੀ ਰੱਖਿਆ ਕੀਤੀ, ਹੋਰ ਵੀ ਬੜੀਆਂ ਸੌਖੀਆਂ। ਕ੍ਰੋਧੀ ਦਰਬਾਸ਼ਾ ਸੀ, ਅਖੀਰ ਨੂੰ ਮਾਰੀ ਦਾ ਅਮਰੀਕ ਛਡਾਇਆ, ਫਿਰ ਉਹ ਛਡਾਇਆ ਆਪਣੇ ਸੰਤ ਦੀ ਪੈਜ ਵਧਾਉਣ ਵਾਸਤੇ, ਕ੍ਰੋਧੀ ਨੂੰ ਵੀ ਬਖਸ਼ ਦਿੱਤਾ, ਅਤੇ ਲੋਭੀ ਲੋਭੀ ਨੂੰ ਵੀ ਬਖਸ਼ ਦਿੱਤਾ। ਬੜੀਆਂ ਸਾਖੀਆਂ, ਲੋਭੀਆਂ ਨੂੰ ਕਿੱਥੇ ਕਿੱਥੇ ਬਖਸ਼ਿਆ, ਮੋਹ ਦੇ ਵਿੱਚ ਫਸਿਆ ਹੋਇਆਂ ਨੂੰ ਕਿੰਨਿਆਂ ਨੂੰ ਬਖਸ਼ਿਆ, ਇਤਿਹਾਸ ਭਰੇ ਪਏ ਨੇ। ਕਾਮੀ ਨੂੰ ਬਖਸ਼ਿਆ, ਕ੍ਰੋਧੀ ਨੂੰ ਬਖਸ਼ਿਆ, ਲੋਭੀ ਨੂੰ ਬਖਸ਼ਿਆ, ਮੋਹ 'ਚ ਖਰੇਸੀ ਨੂੰ ਬਖਸ਼ਿਆ, ਮੈਨੂੰ ਇੱਕ ਵੀ ਸਾਫੀ ਨਹੀਂ ਲੱਗੀ ਜਿੱਥੇ ਹੰਕਾਰੀ ਨੂੰ ਬਖਸ਼ਿਆ ਹੋਵੇ। ਹੰਕਾਰੀ ਨੂੰ ਜਿੱਥੇ ਗੱਲ ਆਈ ਹੈ, ਉੱਥੇ ਆਇਆ ਵੀ ਫੜ ਕੇ ਨੌਹਾਂ ਨਾਲ ਦੇੜ ਦਿੱਤਾ, ਸਿਰ ਵੱਢ ਦਿੱਤਾ, ਇਹ ਤਾਂ ਗੱਲਾਂ ਜ਼ਰੂਰ ਆਈਆਂ। ਹਰਨਾਕਸ਼ ਨਖੀ ਵਿਧਾਰਿਆ, ਨਖ ਨੌਹਾਂ ਨੂੰ ਕਹਿੰਦੇ ਨੇ, ਕਿਉਂਕਿ ਹੰਕਾਰੀ ਸੀ, ਕਹਿੰਦਾ ਹੁੰਦਾ ਹੀ ਕੌਣ ਹੈ ਰੱਬ, ਮਰਨ ਤੱਕ ਹੰਕਾਰ ਨਹੀਂ ਛੱਡਿਆ। ਰਾਵਣ ਨੇ ਮਰਨ ਤੱਕ ਹੰਕਾਰ ਨਹੀਂ ਛੱਡਿਆ,
हरनाक्ष ने मरण तक हंकार नहीं छड़िया ते फिर परमेश्वर ने की हाल कीता है, कंस केसी पकर गिराया, बढ़ दत्ता सिर उसका, हंकार का सिर बढ़िया है, रावण का सिर नहीं हंकार का सिर बढ़िया है, हरनाक्ष नहीं पाड़िया हंकार पाड़िया है। कहिंदा सारियां ना माफकन मैं चार किस्म के अपराधियों तो बख्श देंगा, लेकिन हंकार करने वाले कभी बख्शिया नहीं। गुरु नानक के घर के राई जिनी थां नहीं, तो असी तो हंकार चाह के बहुत कुछ करते हैं। गुरु नानक का घर तो निम्रता का घर है, जिथे निम्रता आ गई उत्थे पानी दौड़ दौड़ के जाता है, जिमें इस तरह जिहड़े हिरदे च निम्रता आ गई उत्थे परमेश्वर का नाम बुलाउण दी लोड़ नहीं, रब आप ही भेज दिंदा है, कहिंदा तेरा हिरदा तल नीवा हो गया ते हुण मेरा नाम ठहरेगा, नाम दे नाल मैं भी आया समझ, जिहदे हिरदे च नाम आ गया महाराज कहिंदे निश्चा कर लै इह मेरी सूचना है मेरे मिलण दी, नाम तो बखरा मैं रह नहीं सकदा, जिथे नाम पहुँच गया मैं पहुँचांगा पहुँचांगा। तो इस करके साध सिंह जी प्रेम ते मोह दा बड़ा अंतर है, मैं तो परे होना प्रेम एक दा ए अर्थ हो गया। दूसरी बात जेड़ी खिच विच अंदर दी एक तू पैंदी है, अंदर ते एक ऐसा भावना बनती है कि मैनू होर कुछ नहीं चाहिदा, मैनू परमात्मा चाहिदा है, मैनू होर कुछ नहीं चाहिदा, बिन तुद होर जे मंगना सिर दुखां कै दुख देहो नाम संतोखिया उतरे मन की भुख। जदों इत्थे आ गया इस खिच नूं भी प्रेम कहा है, जदों यही खिच यही है जदों अपने परिवार ते गई उत्थे नाल स्वार्थ रल गया, इस खिच दे विच जदों स्वार्थ परे कर दिता तां यही खिच प्रेम बन गई, जदों इस दे खिच दे विच अंदर चल के स्वार्थ आ गया तां यही मोह बन गया। थोड़ा जिहा अंतर है, बहुता फर्क नहीं प्रेम ते मोह दा। सो ज्ञानी जी प्रेम दी गल आप जी नूं सुना रहे सी, वो परमेश्वर नूं यही पाउंदा सी, मैं कड़ा सोच के आया सी भी आह कथा करनी है, जो परमात्मा नूं पाया महाराज ने सुनवा ली, मैं भी आनंद लिया तुसीं भी लै लिया। हुण 5 मिनट बाकी रहिंदे, जिहड़ी रात शाम दे दीवान विच स्रोतियां ने विचार सुनी जो शरीर दे लई लाभदायक, जो शाम दे वक्त सुनिया क्योंकि हुण शाम दी तां कथा नानक सर होनी है, वह मैं दुपहरे विच आप जी नूं, एक तां वह हुण 2-3 दिन हो गए बच्चा आया नहीं, मैं तुहानूं इत्थे भी किसी दिन दिखाउणा चाहुंना बच्चा, छोटा जिहा बच्चा है मेरा ख्याल है शायद कोई 6-7 साल दा है जां शायद इदों भी छोटा होवे, ते उहदियां ऐनकां किवें लईआं ओ आप दसो, उहदा प्यो दसो, उहदी मां दसो, वह बच्चा दसूगा। उन्होंने सिर्फ दसी हुई गल ते अमल किया भी आयुर्वैदिक दे विच एक ऐसी ऐसी औषधि मनी गई है जिहड़ियां सारियां बीमारियां की जड़ वढ़दी है, जिहदे नाल ब्लड प्रैशर कंट्रोल हो जाता है, जिहदे च कब्ज़ ठीक हो जाती है, जिहदी हाजमा ठीक हो जाता है, जिहदे खाधा पीता हजम होण लग जाता है, ते जिसनूं ये नामराद बीमारी शुगर नहीं है उन्हू होने नहीं देंदी, जिन्हों है किते ना किते सहायता करूँ भी, पर वो फिर बकरी गल हो जाती है, और जिदी निगाह घटती जा रही है तो उम्र के मुताबक उदी तेजी दे नाल किमें आराम कर, वह बच्चा सी उत्थे बहुत तेजी नाल काम किया उसने, जिहड़ी वड्डी उम्र दे करदी उत्थे भी है, पर उत्थे फिर उम्र दे नाल उन्नी उस पेट उहदी स्लो हो जाती है। वह की है बड़ी सौखी जी गल है, उन्हूं कहिंदे आ त्रिफला चूर्ण। त्रिफला चूर्ण विच की है आवला बेहड़ा ते हरड़, ये तीन चीज़ां दा कुट के जिहड़ा चूर्ण बनाया है जिवें फक्की बनाई हुंदी है, ते वह त्रिफला चूर्ण जिहड़ा रात नूं सौण लग्गिआं, मैं अपनी गल करदा ते मैनूं 1982 दे विच क्योंकि हर वक्त पढ़न दा कम सी ऐनक लग गई, जिस दिन मैनूं ऐनक लगी मैनूं बड़ा उपरा जिहा लग्गिआ, मैनूं ऐं लग्गिआ वी मैं कित्थे संभाल के रख्या करूँगा ऐनक नूं, मैनूं ना वो मेरा मन उदास जिहा हो गया भी बड़ा एक नवा
ਹੋਰ ਟੰਟਾ ਛਿੜ ਗਿਆ ਵੀ ਇਹਨੂੰ ਮੈਂ ਜੇਬ 'ਚ ਡੱਬੀ ਪਾ ਕੇ ਰੱਖੂੰ, ਫਿਰ ਕਦੇ ਲਾਹੂੰ ਕਦੇ ਲਾਹੂੰ, ਕਦੇ ਸ਼ੀਸ਼ਾ ਟੁੱਟੂਗਾ, ਕਦੇ ਇਹਦੀਆਂ ਲੱਤਾਂ ਜਿਹਾਂ ਟੁੱਟ ਜਾਣਗੀਆਂ, ਫਿਰ ਜਾ ਕਰੂੰ ਵੀ ਇੱਕ ਕੰਮ ਛਿੜ ਗਿਆ ਮੇਰੇ ਲਈ। ਮੈਂ ਆਪਣੇ ਖੇਤਾਂ 'ਚ ਉਦੋਂ ਮੇਰੀ ਖੇਤੀ ਕੀਤੀ ਹੋਈ ਸੀ 82 ਦੇ ਵਿੱਚ, ਮੈਨੂੰ ਸ਼ੌਕ ਸੀ ਖੇਤੀ ਦਾ, ਮੈਂ ਦੋ ਵੇਲੇ ਆਪਣੇ ਖੇਤਾਂ 'ਚ ਨਹੀਂ ਜਾਂਦਾ। ਉਹ ਮੈਂ ਉੱਥੇ ਬਾਹਰ ਗਿਆ ਅਤੇ ਉੱਥੇ ਰੋਡ ਦੇ ਉੱਤੇ ਮੈਨੂੰ ਇੱਕ ਸੰਤ ਮਿਲ ਗਿਆ। ਉਸ ਵੇਲੇ ਉਹ ਸੰਤ ਦੇ ਨਾਂ ਨੂੰ ਉਦਾਸੀਆਂ ਵਾਲਾ ਨਾਮ ਲੱਗਦਾ ਸੀ, ਕਲਿਆਣ ਦਾਸ। ਪੰਜਾਬ ਦੇ ਬਹੁਤ ਵੱਡੇ ਵੈਦ ਸਨ, ਉਹ ਵਿਦਵਾਨ ਵੀ ਬਹੁਤ ਵੱਡੇ ਸੀ, ਅਤੇ ਬਾਅਦ ਦੇ ਵਿੱਚ ਉਹਨਾਂ ਨੇ ਅਖੀਰਲੀ ਉਮਰ 'ਤੇ ਅੰਮ੍ਰਿਤ ਛਕਿਆ ਅਤੇ ਕਲਿਆਣ ਸਿੰਘ ਬਣ ਗਏ। ਉਹ ਸੰਤ ਬਾਬਾ ਜਵਾਲਾ ਸਿੰਘ ਜੀ ਬਹੁਤ ਭਗਤ ਸਨ ਹਰਖੋਵਾਲੀ ਮਹਾਂਪੁਰਖਾਂ ਦੇ, ਅਤੇ ਉਹਨਾਂ ਨੇ ਵਚਨ ਕੀਤਾ ਵੀ ਤੇਰੀ ਅਖੀਰ ਦੇ ਵਕਤ ਵੱਲ। ਉਹ ਫਿਰ ਗੱਲ ਹੋਈ ਵੀ ਉਸ ਤਰ੍ਹਾਂ ਜਿਵੇਂ ਸੰਤ ਨੇ ਕਿਹਾ, ਉਹ ਮੈਨੂੰ ਮਿਲ ਗਏ ਅਤੇ ਮੇਰੇ ਨਾਲ ਥੋੜ੍ਹੀ ਜਿਹੀ ਵਾਕਫੀਅਤ ਹੈ ਸੀ। ਉਹ ਵੀ ਇੰਨੀ ਕਿ ਜੋ ਸਾਡੇ ਇਲਾਕੇ 'ਚ ਅਗਰਾਹੀ ਕਰਨ ਆਉਂਦੇ ਸੀ ਤਾਂ ਉਹਨਾਂ ਨੇ ਮਿੱਸੀਆਂ ਰੋਟੀਆਂ ਮੇਰੇ ਘਰ ਉੱਥੇ ਆ ਕੇ ਬੜੇ ਮਾਣ ਨਾਲ ਕਹਿਣਾ ਮੇਰੇ ਘਰੋਂ, ਅਤੇ ਬੀਬਾ ਮਿੱਸੀਆਂ ਰੋਟੀਆਂ ਲਾ ਦੇ ਅਤੇ ਮੈਂ ਅਗਰਾਹੀ ਕਰਕੇ ਆਉਂਦਾ, ਉੱਥੇ ਆ ਕੇ ਪ੍ਰਸ਼ਾਦਾ ਛਕਣਾ। ਅਤੇ ਮੈਨੂੰ ਦੇਖ ਕੇ ਕਹਿੰਦੇ ਆ ਕੀ ਕਰੀ ਫਿਰਦੇ ਹੋ? ਉਹ ਬੋਲਣ ਦੇ ਬੜੇ ਸਿੱਧੇ ਸੀ। ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦੇ ਕੀ ਉਮਰ ਹੈ ਤੇਰੀ? ਕਹਿੰਦੇ ਫਿਰਦਾ ਆ ਖੋਪੇ 'ਚ ਲਾਈ, ਐਨਕਾਂ ਲਾਈ ਫਿਰਦਾ। ਮੈਂ ਕਿਹਾ ਬਾਬਾ ਜੀ ਮੈਂ ਕਿਹੜੇ ਸ਼ੌਂਕ ਨੂੰ ਲਾਈਆਂ, ਵੀ ਨਿਗਾਹ ਘੱਟ ਗਈ। ਕਹਿੰਦੇ ਇਹ ਉਮਰ 'ਚ ਤਾਂ ਘੱਟਣੀ ਚਾਹੀਦੀ, ਬੁਢਾਪੇ ਜਾ ਕੇ ਘੱਟ ਜਾ ਕੋਈ ਬਾਤ ਨਹੀਂ। ਮੈਂ ਕਿਹਾ ਜੀ ਫਿਰ? ਕਹਿੰਦੇ ਵੀ ਮੈਂ ਤੈਨੂੰ ਯੁਗਤੀ ਦੱਸਦਾ ਬਈ ਅਬਲਾਂ ਤਾਂ ਨਿਗਾਹ ਵਧੂ ਜੀ, ਨਹੀਂ ਇੱਦੋਂ ਨਹੀਂ ਘੱਟਦੀ। ਫਿਰ ਮੈਂ ਕਿਹਾ ਸ਼ੁਕਰ ਹੈ ਜੀ ਦੁਮ ਨਾ ਘਟੇ, ਨਹੀਂ ਤਾਂ ਨੰਬਰ ਵਧੀ ਜਾਂਦੇ ਹੁੰਦੇ। ਮੈਂ ਕਿਹਾ ਜੀ ਦਵਾਈ ਦਿਓਗੇ? ਕਹਿੰਦੇ ਨਹੀਂ ਦੱਸੂੰਗਾ ਜੀ। ਮੈਂ ਕਿਹਾ ਜੀ ਦੱਸ ਦਿਓ? ਕਹਿੰਦੇ ਅੱਜ ਤੋਂ ਬਾਅਦ ਇਹ ਪਰਣ ਕਰ ਲੈ ਵੀ ਰੋਟੀ ਤਾਂ ਰਹਿ ਜਾਏ ਰਹਿ ਜਾਏ, ਤੇਰਾ ਕੋਈ ਨੁਕਸਾਨ ਨਹੀਂ ਜੇ ਰੋਟੀ ਨਾ ਖਾਏਗਾ ਇੱਕ ਡੰਗ ਦੋ ਡੰਗ, ਵੀ ਅੱਜ ਤੋਂ ਬਾਅਦ ਤਿਰਫਲਾ ਚੂਰਨ ਦਾ ਚਮਚਾ ਲਏ ਬਿਨਾਂ ਇਹ ਨਿਜਮ ਬਣਾ ਲੈ। ਮੈਂ ਆਖਿਆ ਜੀ ਸਤਿਪਾਚ ਸਾਹ ਸਿੰਘ ਜੀ ਭੁੱਲ ਦੇ ਕਾਰਨ ਤਾਂ ਕੁਛ ਹੋ ਜਾਏ, ਪਰ ਮੈਂ ਉਸ ਦਿਨ ਤੋਂ ਬਾਅਦ ਜਹਾਜ਼ ਦੇ ਵਿੱਚ ਲੰਮਾ ਸਫ਼ਰ ਹੁੰਦਾ ਕਈ ਘੰਟੇ ਦਾ, ਮੈਂ ਉਹ ਮਹਾਤਮਾ ਦੇ ਬਚਨ ਨੂੰ ਇੱਥੇ ਤੱਕ ਕਮਾਇਆ ਕਿ ਤਿਰਫਲੇ ਦੀ ਇੱਕ ਨਿੱਕੀ ਜਿਹੀ ਪੂੜੀ ਬੰਨ੍ਹ ਕੇ ਜਾਂ ਗੋਲੀ ਬਣਾ ਕੇ ਮੈਂ ਜਹਾਜ਼ 'ਚ ਵੀ ਰੱਖੀ ਹੁੰਦੀ ਹੈ, ਜਦੋਂ ਟਾਈਮ ਹੋ ਗਿਆ ਕੜੀ ਦੇਖ ਕੇ ਮੈਂ ਤਿਰਫਲਾ ਜ਼ਰੂਰ ਲੈਣਾ ਰੋਟੀ ਮਿਲੇ ਨਾ ਮਿਲੇ। ਇਹਦਾ ਫਲਸਰੂਪ 2 ਸਾਲਾਂ ਤੋਂ ਬਾਅਦ ਅਤੇ ਮੇਰਾ ਸਿਰ ਦਰਦ ਉਵੇਂ ਜਿਵੇਂ ਫਿਰ ਹੋਣ ਲੱਗ ਗਿਆ ਜਿਵੇਂ ਐਨਕ ਲਾਉਣ ਤੋਂ ਪਹਿਲਾਂ ਸੀ। ਮੈਂ ਸੋਚਿਆ ਵੀ ਐਵੇਂ ਤਿਰਫਲਾ ਖਿਲਾਈ ਗਏ ਆ ਸੰਤ, ਮੇਰੀ ਤਾਂ ਨਿਗਾਹ ਜਿਹੜੀ ਆ ਕਮਜ਼ੋਰ ਹੋ ਗਈ ਹੋਰ। ਮੈਂ ਕਿਹਾ ਵੀ ਹੁਣ ਸਾਰਿਆਂ ਤੋਂ ਵੱਡੇ ਡਾਕਟਰ ਕੋਲ ਚੱਲਦੇ, ਮੈਂ ਡਾਕਟਰ ਧਨਵੰਤ ਸਿੰਘ ਦਾ ਨਾਂ ਸੁਣਿਆ ਹੋਊਗਾ, ਵਰਲਡ ਲੈਵਲ ਦਾ ਡਾਕਟਰ ਸੀ ਇਹ, ਅਤੇ ਇਹਨੇ ਅਵਾਰਡ ਮੋੜਤਾ ਸੀ ਜਦੋਂ 84 'ਤੇ ਅਟੈਕ ਹੋਏ ਨਾ ਹਰਿਮੰਦਰ ਸਾਹਿਬ 'ਤੇ, ਇਹਨੇ ਅਵਾਰਡ ਮੋੜਤਾ ਸੀ ਜਿਹੜਾ ਦਿੱਤਾ ਸੀ ਹਿੰਦੁਸਤਾਨ ਨੇ, ਵੱਡਾ ਡਾਕਟਰ। ਮੈਂ ਜੀ ਉਹਦੇ ਕੋਲ ਚਲਿਆ ਗਿਆ। ਗਾਹਾਂ ਇੱਕ ਤਾਂ ਡਾਕਟਰ ਜੱਟ ਦਾ ਗਾਹਾਂ ਮਰੀਜ਼, ਉਹ ਵੀ ਜੱਟ। ਜੱਟ ਨੂੰ ਕਹਿੰਦੇ ਆਕੜ ਜਿਹੜੀ ਦਿੱਤੀ ਹੋਈ ਹੈ, ਉਹ ਉਦੋਂ ਬਾਅਦ ਹੌਲੀ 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 ਜਿੰਨੀ ਕੁ ਨਿਕਲੀ ਹੈ ਨਾ, ਬਹੁਤ ਦੇਰ 'ਚ ਨਿਕਲੀ ਇਹ, ਉਦੋਂ ਮੇਰੇ 'ਚ ਵੀ ਹੈਗੀ ਸੀ। ਇਹ ਮੈਨੂੰ ਡਾਕਟਰ ਦੇਖ ਕੇ ਨਾ ਕੁੱਦ ਕੇ ਪੈ ਗਿਆ, ਕਹਿੰਦਾ ਆ ਐਨ ਕਦਰੇ ਫਿਰਦਾ ਜਿਵੇਂ ਮੈਂ ਨਾ ਉਹਦਾ ਕੋਈ ਨੌਕਰ ਹੋਣਾ। ਮੈਂ ਵੀ ਓਕਣੇ ਬੋਲਿਆ ਉਸੇ ਸੁਰ 'ਚ, ਮੈਂ ਤੇਰੇ ਵਰਗੇ ਨੇ ਲਵਾਈ ਹੈ। ਡਾਕਟਰ ਵੀ ਸਮਝ ਗਿਆ ਵੀ ਇਹ ਵੀ ਇਹੋ ਜਿਹੀ ਹੈ ਮੇਰੇ ਵਰਗਾ ਹੀ। ਉਹ ਫਿਰ ਨਰਮ ਹੋ ਗਿਆ, ਉਹ ਨਰਮ ਹੋ ਗਿਆ। ਮੈਂ ਤਾਂ ਚਲੋ, ਮੈਂ ਕਿਹਾ ਵੀ ਮਾੜੀ ਗੱਲ ਹੋਈ ਮੇਰੇ ਕੋਲੋਂ, ਮੈਂ ਡਾਕਟਰ ਨੂੰ ਐਂ ਕਿਉਂ ਬੋਲਿਆ। ਉਹਨੂੰ ਵੀ ਇਹ ਹੋ ਗਿਆ ਵੀ ਬਾਕੀ ਮਰੀਜ਼ਾਂ ਨੂੰ ਤਾਂ ਬੋਲਾਂ ਬੋਲਾਂ, ਇਹ ਫਿਰ ਵੀ ਚੋਲਾ ਪਾਇਆ, ਕੋਈ ਭੇਖ ਦੀ ਗੱਲ ਹੈ, ਇਹਨੂੰ ਕਹਿਣ ਬੋਲਣਾ ਸੀ। ਮੈਨੂੰ ਕਹਿੰਦਾ ਬਾਬਾ ਜੀ ਤੇਰੀ ਨਿਗਾਹ ਵੱਧ ਗਈ, ਐਨਕ ਰੋਕਦੀ ਹੈ, ਇਹਨੂੰ ਸਿੱਟਦੇ ਪਰੇ। ਮੈਂ ਕਿਹਾ ਸ਼ੁਕਰ ਹੈ ਡਾਕਟਰ ਸਾਹਿਬ ਤੁਹਾਡਾ, ਧੰਨਵਾਦ ਜੀ। ਚਲੋ ਜੀ ਆਪਣਾ ਪ੍ਰੇਮ ਬਣ ਗਿਆ, ਉਹਦੇ ਨਾਲ ਮੈਂ ਸੰਤ ਕਲਿਆਣ ਦਾਸ ਦਾ ਧੰਨਵਾਦ ਕੀਤਾ। ਮੁੜ ਕੇ ਹੁਣ ਤੱਕ ਮੈਨੂੰ ਐਨਕ ਦੀ ਲੋੜ ਨਹੀਂ ਪਈ, ਕੋਈ ਕਰਾਮਾਤ ਥੋੜ੍ਹੀ ਹੈ, ਮੈਂ ਤਿਰਫਲਾ ਕਰਨਾ ਰੋਜ਼। ਅਤੇ ਇਸ ਕਰਕੇ ਉਹ ਮੈਨੂੰ ਟੋਰਾਂਟੋ ਡਾਕਟਰ ਸ਼ਰਮਾ ਹੈ ਤਾਂ ਉਹ ਹਿੰਦੂ ਡਾਕਟਰ, ਪਰ ਉਹ ਡਾਕਟਰ ਇਹ ਕਹਿੰਦਾ ਹੁੰਦਾ ਵੀ ਮੈਨੂੰ ਆਪਣਾ ਬੱਚਾ ਹੀ ਸਮਝੋ, ਇਹ ਸੇਵਾ ਮੈਨੂੰ ਦਿਓ, ਮੈਂ ਹਰੇਕ ਸਾਲ ਨਿਗਾਹ ਚੈੱਕ ਕਰਨੀ ਹੈ। ਆ ਹੁਣ ਐਤਕੀ ਵਾਰ ਮੇਰੇ ਦੋਨੇ ਗੋਡੇ ਫੜ ਕੇ ਕਹਿੰਦਾ ਬਾਬਾ ਜੀ ਬਈ ਇਹ ਜਿਹੜਾ ਕੁਛ ਮੈਂ ਦੇਖ ਰਿਹਾ, ਉਹਨੂੰ ਪਤਾ ਉਹਦਾ ਬਾਪ ਵੀ ਪਿਆ ਸੀ, ਕਹਿੰਦਾ ਵੀ ਮੈਨੂੰ ਐਤਕੀ ਵਾਰ ਸੀ ਵੀ ਨਗਰ ਨੰਬਰ ਵਧੂਗਾ, ਕਹਿੰਦੇ ਪਰ ਨਹੀਂ। ਉਹ ਮੈਂ ਉਹਦਾ ਦਿਲ ਸਰਸਾ ਕਰਨ ਵਾਸਤੇ ਨਾ ਜਦੋਂ ਡਾਕਟਰ ਦੇ ਵੜਦਾ ਮੈਂ ਐਨਕ ਲਾ ਕੇ ਚਲਾ ਜਾਂਦਾ ਜਿਹੜੀ ਉਹਦੀ ਲੈ, ਸਾਲ ਭਰ ਫਿਰ ਨਹੀਂ ਲਾਉਂਦਾ, ਜਦੋਂ ਉਹਦੇ ਜਾਂਦਾ ਫਿਰ ਮੈਂ ਲੱਗ ਜਾਂਦਾ ਵੀ ਆਹ ਤੇਰੀ ਲਾਈ ਹੋਈ ਆ ਵੀ ਹੈਗੀ ਮੇਰੇ ਕੋਲ, ਤਾਂ ਕਿ ਹਰੇਕ ਸਾਲ ਮੇਰੀ ਨਿਗਾਹ ਚੈੱਕ ਕਰੀ ਜਾਵੇ। ਅਤੇ ਉਹ ਬੱਚੇ ਦੀ ਤਿਰਫਲਾ ਦੇ ਨਾਲ ਇੱਕ ਕਰਾਮਾਤ ਤਾਂ ਹੋਈ ਆ ਤੁਹਾਡੇ ਇੱਥੇ ਬੈਨ ਕਰੋ ਦੀ, ਉਹ ਮੈਂ ਬੱਚਾ ਲਿਆ ਕੇ ਦਿਖਾਉਂ ਤੁਹਾਨੂੰ। ਹੁਣ ਸਮਾਂ ਅੱਗੇ ਜਾਂਦਾ ਹੈ, ਅਤੇ ਆਪਣੇ ਜ਼ਿੰਦਗੀ ਦਾ ਹਿੱਸਾ ਜਿਨ੍ਹਾਂ ਨੇ ਬਣਾਇਆ ਉਹ ਮਹਾਂਪੁਰਸ਼ਾਂ ਦੇ ਕਹਿਣ ਦੇ ਮੁਤਾਬਕ ਬੜਾ ਲਾਭ ਪ੍ਰਾਪਤ ਹੋਇਆ।
ਤੇ 5 ਮਿੰਟ ਮੈਂ ਉੱਤੇ ਚਲਿਆ ਗਿਆ, ਮੈਂ ਖਿਮਾ ਮੰਗਦਾ ਤੇ ਕੱਲ ਨੂੰ 5 ਮਿੰਟ ਮੈਂ ਇਹ ਮੋੜ ਦੂੰਗਾ। ਕਈ ਵਾਰੀ ਆਧਾਰ ਸੁਧਾਰ ਹੋ ਜਾਂਦਾ ਹੁੰਦਾ, ਕੋਈ ਨਹੀਂ, ਚਾਹੇ ਟਾਈਮ ਦਾ ਚਾਹੇ ਹੋਰ ਹੈ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ ਜੋ ਸਤ ਸੰਗਤ ਵਿੱਚ ਬੈਠ ਕਰਕੇ ਲਾਹੀ ਬਾਣੀ ਗੁਰਮਤ ਵਿਚਾਰਾਂ ਜੋ ਕਥਾ ਆਪ ਜੀ ਬੜੇ ਪਿਆਰ ਸਤਿਕਾਰ ਸਹਿ ਸਰਵਣ ਕਰ ਰਹੇ ਸੀ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਆਪ ਜੀ ਨੂੰ ਗੁਰੂ ਇਤਿਹਾਸ ਦੇ ਨਾਲ, ਕਥਾ ਦੇ ਨਾਲ, ਗੁਰਮਤ ਵਿਚਾਰਾਂ ਦੇ ਨਾਲ ਜੋੜ ਰਹੇ ਸਨ ਸਤਿਕਾਰਯੋਗ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ। ਸਮੂਹ ਸੰਗਤਾਂ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਜੋ ਸਹਿਜ ਪਾਠ ਆਰੰਭ ਹਨ, ਬੜੇ ਪਿਆਰ ਸਹਿਤ ਆਪ ਜੀ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਹੰਡੋਲ ਮਹੱਲਾ ਪੰਜਵਾਂ, ਮੂਹ ਨ ਬੂਝੈ ਆਪ ਨ ਸੂਝੈ, ਪਰਮ ਵਿਆਪੀ ਅਹੰ ਮਣੀ, ਪਿਤਾ ਪਾਰ ਬ੍ਰਹਮ ਪ੍ਰਭ ਧਣੀ, ਮੋਹਿ ਨਿਸਤਾਰ ਹੋ ਨਿਰਗੁਣੀ, ਰਹਾਓ ਓਪਤ ਪਰਲੋ ਪ੍ਰਭ ਤੇ ਹੋ ਵੈ ਹੀ ਵਿਚਾਰੀ।